जस टीवी देख रहे हो तुसी, मैं केपी सिंह तुहाडा स्वागत करता। करतारपुर लांघे ते नींह पत्थर समागम होया, ये कौम के लिए खुशी की खबर सी। इस खुशी की खबर के विचाले सियासत होनी सी, पर सियासत इस हद तक हो जाए कि यह किसी नूं अंदाजा नहीं सीगा। एक मंच ते कट्ठिया ने बहना सीगा, कट्ठे बैठे भी, पर उस बैठन बिठाई के विचाले कुछ चीज़ां मंच तो इहोजियां कहीं कि जिन्हां ने इस समागम का मज़ा जिहड़ा उह किरकिरा कर दिता, स्वाद आ जिहड़ा विगाड़ दिता। इस मंच तो मगरमच्छ की गल हुई है। सब तो पहला गल ये शुरू की केंद्रीय मंत्री हरसिमरत कौर बादल ने, तो जो ये समागम समाप्त होया तो सुनील जाखड़ ने भी मगरमच्छा की गल की। असं एको गल करा, एको सवाल पूछा, करतारपुर लांघे केड़े मगरमच्छ है? लांघे तो लड़ाई हो रही है, लड़ाई कहो जी होनी चाहिए सी, उस लड़ाई के कुछ कदम तक बच चुकी है, पर अच्छ बहस इसे करके करनी पै रही क्योंकि लड़ाई हजे जारी है। डेरा बाबा नानक च करतारपुर लांघे के नींह पत्थर समागम से सियासी ड्रामा होया। उपराष्ट्रपति वेंकई नायडू की हाजिरी इक्को मंच से कांग्रेस अकाली भाजपा लीडरशिप दिखी तो बड़ा वधिया लगता पाया, कहते सारे कट्ठे बैठे है, पर एक कट्ठे बैठने भी इतराज सीगा। केंद्रीय मंत्री हरसिमरत कौर बादल की वारी आई तो संबोधन किया, 1984 कतलेआम का जिक्र किया, विरोध होना शुरू हो गया। इस मगरमच्छ का जिक्र किया गया। कैप्टन अमरिंदर सिंह ने पाकिस्तान फौज मुखी बाजवा बाज आने की चेतावनी दी। कैप्टन अमरिंदर सिंह की पूरा जोड़ा संबोधन सगा, उस ज़्यादातर निशाने पर पाकिस्तान के फौज मुखी बाजवा ही रहे, पता नहीं क्यों रहे, क्योंकि गल तो करतारपुर लांघे की होनी चाहिए सी। ज़्यादा सुनील जाखड़ ने भाषण दिता, तो सुनील जाखड़ के भाषण में भी मगरमच्छ का जिक्र होया, पर इतने नशे के मगरमच्छ का जिक्र होया तो अकालिया ने हंगामा कर दिता, तो सुनील जाखड़ को भाषण विचाले छड़ना पाया। संत समाज ने बेअदबी के मुद्दे से इंसाफ ना मिलने का हवाला देकर बादलों के मंच से बैठने का विरोध किया। तो समागम तो पहला ही कैबिनेट मंत्री सुखजिंदर सिंह रंधावा ने बादलों के नाम वाले नींह पत्थर से टेप लगा दी। वो कहते ना इन्हों का नाम होगा, ना साढ़े किसी लीडर का नाम होगा, ये समागम है जोड़ा वो धार्मिक हैगा, तो करतारपुर लांघे का जिक्र होना चाहिए। पाकिस्तान का सद्दा कबूलन वाले कैबिनेट मंत्री नवजोत सिंह सिद्धू समागम चो गैर हाजिर रहे, 5 किलोमीटर पिछों ही मुड़ के, 5 किलोमीटर की दूरी उन्होंने तो तय नहीं हुई, पता नहीं क्यों नहीं हुई। सियासत कहती की पहले सुन लिए। दो दिन पहले गुरु साहब ने बेअंत बख्शिशा करके दो ऐतिहासिक फैसले सिख कौम वास्ते, 34 साल तो कतलेआम की इंसाफ की लड़ाई लड़ती हुई सिख कौम नू पहली इंसाफ की किरण अदालत ने दिती, ते उना कातिलों नू फांसी विच टंगन दा जिहड़ा काम कीता, इहदे नाल सानू विश्वास है कि बड़े मगरमच्छ भी फांसी से टंगे जाणगे जिन्हां ने सिखां दी नसल खुशी कीती। जे गुरु साहब ने सानू कहा कि रब दे करके देर हो सकती है लेकिन अंधेर नहीं, ते साडे माननीय मुख्यमंत्री जी दी निगरानी हेठ अगर आने वाले दिनों के मगरमच्छ कितने दिखाई देंगे तो सिर्फ ब्यास दरिया से दिखाई देंगे या हरीके से दिखाई देंगे, ओ मगरमच्छ जिन्होंने ओ मगरमच्छ जिन्होंने पंजाब की एक पूरी पीढ़ी नशे दे विच धकेलता, ओ मगरमच्छ जिन्होंने धर्म के पंच की पीर से खुरा छुरा टोपिया गद्दारी की, मगरमच्छ कोई छेड़ा नहीं जाना साहब, मगरमच्छ सारे फड़े जाएंगे। हो जाए, हमें क्या है, नोबडी इज कंट्रोल ओवर हर, शी इज हर ओन मास्टर, अपने अकाली दल की मिनिस्टर है, उनके साथ मिस्टर सुखबीर यादव जाए, जिसने जाना जाए, अगर उनको पंजाब का कोई, दे आर नॉट कंसर्न अबाउट पंजाब या हमारे जो फौजी जो मर रहे हैं, तो इनको कौन कह सकता है कुछ। मैं देखो, मैं पहले दिन से कह रहा हूँ, मैं उनकी पहल थी और उनके यहाँ से ही रास्ता आना है। उन्होंने तो इतना ही कहा था कि इंडियन गवर्नमेंट एक चिट्ठी लिखे हमें, वो एक कदम चलेंगे, हम दो कदम चलेंगे, तो उसी का इंतजार था। फिर उन्होंने वहाँ टॉक बंद कर दी। अब भाई वो देश है, दोनों देशों का क्या हिसाब किताब, उसमें मैं पढ़ना नहीं चाहता था। मैं तो एक दोस्त बन के गया था, आज भी एक दोस्त बन के जाऊँगा, और उसमें अगर मुझे कोई रोकेगा तो मैं रुकूंगा नहीं दोस्त, क्योंकि वचन मेरे लिए मेरी प्राणों से ज्यादा। सवाल एक पूछा, प्राण जाए पर वचन ना जाए, पर वचन कहते कहते चले गए। सवाल एक पूछा, करतारपुर लांघे के नींह पत्थर समागम च पंजाब की सियासत ने केड़े पत्थर रखे है? इस सवाल से बहस करा, पैनल साडा मौजूद है, उन्होंने तारुफ करा रहे हैं। विक्रमजीत सिंह ने पत्रकार ने, विक्रमजीत सिंह
तकरीबन उस हर डिबेट के शामिल होंगे है जिसके करतारपुर का जिक्र हो। विक्रमजीत तुहानू बुलाना साड़ी भी मजबूरी बन चुका है जो करतारपुर का जिक्र होंगे। विक्रमजीत सिंह तुहाडा बहुत धन्यवाद तुसीं आए हो। हरदीप सिंह किंगरा कांग्रेस की नुमाइंदगी करते हैं। किंगरा साहब तुहाडा बहुत स्वागत है। विनरजीत सिंह गोल्डी श्रोमणी अकाली दल तो है। गोल्डी साहब तुहाडा बहुत स्वागत है। देवमान आम आदमी पार्टी तो है। देवमान तुहाडा बहुत स्वागत है। तो मनिंदर पाल सिंह बराड़ पोलीटल कमेंटेटर तौर पर साडा मौजूद रहेंगे। वैसे श्रोमणी अकाली दल का पहला हिस्सा रहे हैं तो जो श्रोमणी अकाली दल का मोह इस डिबेट में जा गया तो सवाल इन्होंने भी होंगे जरूर। मनिंदर पाल सिंह बराड़ तुहाडा बहुत स्वागत है। ये लंबा समा बाहरली धरती से भी रह के आए हैं तो उतों की सियासत की भी इन्होंने समझ है की है। सारे मेहमानों का एक बार फिर मैं स्वागत करता। तो सब तो पहला सवाल मैं विनरजीत गोल्डी तुहानू करना चाहूँगा। विनरजीत गोल्डी ਤੁਸੀਂ ਇਸ ਸਮਾਗਮ ਦੇ ਵਿੱਚ ਸਿਆਸਤ ਕਰਨ ਗਏ ਸੀਗੇ। ਮੈਂ KPG ਸਭ ਤੋਂ ਪਹਿਲਾਂ ਤਾਂ ਸਾਰੀ ਸੰਗਤ ਨੂੰ ਵਧਾਈ ਦੇਣੀ ਚਾਹੁੰਦਾ ਤੁਹਾਡੇ TV ਦੇ ਜ਼ਰੀਏ ਵਿਦੇਸ਼ਾਂ 'ਚ ਬੈਠੇ ਕਿ ਗੁਰੂ ਮਹਾਰਾਜ ਦੀ ਊਟ ਆਸਰਾ ਅਰਦਾਸਾਂ ਬੇਨਤੀਆਂ ਜੇ ਕਰਤਾਰਪੁਰ ਲਾਂਘਾ ਖੋਲਿਆ ਤਾਂ ਇਹ ਲੋਕਾਂ ਦੀਆਂ ਅਰਦਾਸਾਂ ਕਰਕੇ ਖੋਲਿਆ, ਕਿਸੇ ਇੱਕ ਨਿੱਜੀ ਬੰਦੇ ਦੇ ਕਰਕੇ ਨਹੀਂ ਖੋਲਿਆ। ਤੁਸੀਂ ਇੱਥੇ ਵੀ ਸਿਆਸਤ ਕੀਤੀ ਹੈ? ਨਹੀਂ, ਇੱਥੇ ਵੀ ਸਿਆਸਤ ਕਰ ਰਹੇ ਹੋ? ਮੈਂ ਇੱਕ ਮਿੰਟ ਮੇਰੀ ਪੂਰੀ KP ਸਾਹਿਬ ਨੂੰ ਪੂਰੀ ਹੋਂਦ ਵਧਾਈਆਂ ਦੇ ਰਹੇ। ਇੱਥੇ ਵੀ ਤੁਸੀਂ ਸਿਆਸਤ ਕਰ ਰਹੇ ਹੋ? ਮੈਂ ਸਵਾਲ ਤੁਹਾਨੂੰ ਸਿੱਧਾ ਕੀਤਾ ਸੀ, ਆਪ ਜਦੋਂ ਸਿਆਸਤ ਕਰਨ ਗਿਆ ਸੀਗਾ ਤੁਸੀਂ ਇਹ ਕਿਹਾ ਸੀਗਾ ਸੀ ਸੰਗਤ ਦੇ ਤੌਰ ਤੇ ਹਾਜ਼ਰ ਹੋਣ ਗਏ? ਸੰਗਤ ਦੇ ਤੌਰ ਤੇ ਹੀ ਹਾਜ਼ਰ ਸੀ ਮੈਂ। ਮੈਂ KPG ਮੈਨੂੰ ਪੂਰੀ ਕਰਨ ਦਿਓ ਪਹਿਲਾਂ ਗੱਲ ਨੂੰ, ਮੈਂ ਤੁਹਾਨੂੰ ਤੁਹਾਡੇ ਜਵਾਬ ਜ਼ਰੂਰ ਦਊਂਗਾ ਉਸ ਗੱਲ ਦਾ। ਮੈਂ ਇਹ ਕਿਉਂਕਿ ਸਾਡਾ ਜਿਹੜਾ ਅਸੀਂ ਅੱਜ ਕਰਤਾਰਪੁਰ ਸਾਹਿਬ ਦੀ ਜਿੱਥੇ ਹੀ ਬੈਠਾਂਗੇ ਸਭ ਤੋਂ ਪਹਿਲਾਂ ਅਸੀਂ ਬਾਕੀ ਸੰਗਤ ਨੂੰ ਵਧਾਈ ਦੇਵਾਂਗੇ। ਸਿਆਸਤ ਨਹੀਂ ਹੈ ਇਹ, ਦਿਲ ਤੋਂ ਆਪਣੇ ਦਿਲ ਤੋਂ ਵਧਾਈਆਂ ਦੇਣੀਆਂ ਪੈਂਦੇ ਨੇ। ਉੱਥੇ ਵਧਾਈ ਦੇਣ ਗਏ ਸੀ ਨਾ? ਬਿਲਕੁਲ, ਉਹ ਤੋਂ ਬਾਅਦ ਦੇਣ ਗਏ ਸੀ ਅਸੀਂ ਪਹਿਲੇ ਦਿਨ ਤੋਂ। ਤੁਸੀਂ ਉਹ ਸਿਆਸਤ ਉੱਥੇ ਕਿਉਂ ਕੀਤੀ? ਨਹੀਂ, ਮੇਰੀ ਜ਼ਰੂਰਤ ਹੈ ਕਮੇਟੀ ਸਿਆਸਤ ਦੀ। ਮੈਂ ਇਹ ਮੈਂ ਉੱਥੇ ਹੀ ਆਉਣਾ। ਸਿਆਸਤ ਕੋਈ ਸਿਆਸਤ ਨਹੀਂ, ਅਸੀਂ ਪਹਿਲਾਂ ਗਏ, ਅਸੀਂ ਸੰਗਤ ਦੇ ਰੂਪ 'ਚ ਹੀ ਗਏ। ਜੇ ਹੁਣ ਤੁਸੀਂ ਇੱਥੇ ਗੱਲ ਕਰ ਰਹੇ ਹੋ ਬੀਬਾ ਹਰਸਿਮਰਤ ਕੌਰ ਬਾਦਲ ਦੇ ਭਾਸ਼ਣ ਦੀ ਗੱਲ ਕੀਤੀ ਹੈ ਤਾਂ ਉਹਨਾਂ ਨੇ ਉਸੇ ਭਾਸ਼ਣ ਦੇ ਵਿੱਚ ਸਿਰਫ ਦੋ ਗੱਲਾਂ ਰੈਗੂਲਰ ਕੀਤੀਆਂ ਨੇ, ਉਹਦੇ 'ਚ ਕੋਈ ਪਰਟੀਕੁਲਰ ਕਿਸੇ ਬੰਦੇ ਨੂੰ ਨਹੀਂ। ਉਹਨਾਂ ਨੇ ਇਹ ਕਿਹਾ ਕਿ 34 ਸਾਲਾਂ ਤੋਂ ਪ੍ਰਧਾਨ ਮੰਤਰੀ ਮੋਦੀ ਦਾ ਧੰਨਵਾਦ ਕੀਤਾ, ਜਿਹੜੇ ਦੇਸ਼ ਦੇ ਪ੍ਰਧਾਨ ਮੰਤਰੀ ਨੇ, ਕਿ ਉਹਨਾਂ ਨੇ SIT ਬਿਠਾਈ। ਤੁਸੀਂ ਨਹੀਂ ਸੁਣਿਆ ਭਾਸ਼ਣ? ਤੁਸੀਂ ਭਾਸ਼ਣ ਨਹੀਂ ਸੁਣਿਆ? ਮੈਂ ਹੁਣੇ ਤੁਸੀਂ ਸੁਣਾਇਆ, ਤੁਸੀਂ ਹੁਣੇ ਸੁਣਾਇਆ। ਉਹਨਾਂ ਨੇ ਭਾਰਤ ਦੇ ਪ੍ਰਧਾਨ ਮੰਤਰੀ ਦਾ ਜ਼ਿਕਰ ਨਹੀਂ ਕੀਤਾ। ਉਹ ਤੋਂ ਪਹਿਲਾਂ ਉਹਨਾਂ ਨੇ ਜ਼ਿਕਰ ਕੀਤਾ ਸੀ ਗੁਰੂ ਸਾਹਿਬਾਨ ਗੁਰਦੁਆਰੇ 'ਚ ਅਰਦਾਸ ਕਰਦੇ ਸੀ ਕਿ ਉਹਦਾ ਨਤੀਜਾ ਮਿਲੇ, ਉਹਨਾਂ ਨੇ ਜ਼ਿਕਰ ਕੀਤਾ। ਮੈਂ ਉਹ ਉੱਥੇ ਆ ਰਿਹਾ ਜੀ। ਉਹਨਾਂ ਨੇ ਜੇ ਪੂਰਾ ਭਾਸ਼ਣ ਮੈਂ ਵੀ ਸੁਣਿਆ, ਤੁਸੀਂ ਵੀ ਸੁਣਿਆ ਹੋਊਗਾ, ਉੱਥੇ ਜਿੱਥੇ ਮੈਂ ਤੁਹਾਨੂੰ ਪਹਿਲਾਂ ਕਹਿ ਚੁੱਕਿਆ ਕਿ ਇਹ ਅਰਦਾਸਾਂ ਗੁਰੂ ਸਾਹਿਬਾਨ ਨੇ ਸਾਡਾ ਜ਼ਰੂਰ ਓਟ ਆਸਰਾ ਦੋ ਚੀਜ਼ਾਂ ਕੀਤੀਆਂ ਕਿ ਇੱਕ ਤਾਂ 84 ਦੇ ਜਿਹੜੇ ਕਾਤਲ ਸੀ ਉਹਨਾਂ ਨੂੰ ਸਜ਼ਾਵਾਂ ਮਿਲੀਆਂ ਨੇ ਅਤੇ ਦੂਜਾ ਜਿਹੜਾ ਕਰਤਾਰਪੁਰ ਸਾਹਿਬ ਦਾ ਲਾਂਘਾ ਸੀ ਉਹਦਾ ਜ਼ਿਕਰ ਕਰਨਾ ਬੰਦਾ ਸੀ ਨਹੀਂ, ਉਹ ਤਾਂ ਉਹਨਾਂ ਨੇ ਇੱਕ ਪ੍ਰਧਾਨ ਮੰਤਰੀ ਦਾ ਧੰਨਵਾਦ ਕੀਤਾ। ਉਹਦੇ 'ਚ ਕੋਈ ਇਹ ਨਹੀਂ ਹੈ ਕਿ ਤੁਸੀਂ ਕਹੋ ਕਿ ਕਿਸੇ ਬੰਦੇ ਦਾ ਜ਼ਿਕਰ ਕਰਨਾ, ਉਹ ਇੱਕ ਫਲੋ ਦੇ ਵਿੱਚ ਜਿਹੜੀ ਗੱਲ ਹੈ ਕਿ ਪ੍ਰਧਾਨ ਮੰਤਰੀ ਸਾਹਿਬ ਨੇ ਬੜੀ ਵੱਡੀ ਗੱਲ ਕਹੀ ਹੈ। ਠੀਕ ਠੀਕ ਹੈ, ਮੈਂ ਵਾਪਸ ਆਊਂਗਾ। ਹਰਦੀਪ ਸਿੰਘ ਕਿੰਗਰਾ, ਸੁਨੀਲ ਜਾਖੜ ਵੀ ਪਿੱਛੇ ਨਹੀਂ ਰਹੇ, ਉਹਨਾਂ ਨੇ ਰੰਧਾਵਾ ਸਾਹਿਬ ਪਹਿਲਾਂ ਨਾਰਾਜ਼ ਹੋਏ ਰਹੇ। ਰੰਧਾਵਾ ਸਾਹਿਬ ਨੂੰ ਸੁਨੀਲ ਜਾਖੜ ਹੋਰਾਂ ਨੇ ਮਨਾਇਆ ਹੋਊਗਾ, ਤੁਹਾਨੂੰ ਜ਼ਿਆਦਾ ਪਤਾ ਇਸ ਬਾਰੇ। ਸੁਨੀਲ ਜਾਖੜ ਨੇ ਰੰਧਾਵਾ ਸਾਹਿਬ ਦਾ ਜ਼ਿਕਰ ਵੀ ਕੀਤਾ ਉਸ ਵਿੱਚ ਜਦੋਂ ਆਪਣਾ ਭਾਸ਼ਣ ਦੇ ਰਹੇ ਸੀਗੇ। ਉਦੋਂ ਰੰਧਾਵਾ ਸਾਹਿਬ ਕਹਿ ਕੇ ਉਹਨਾਂ ਨੇ ਵਾਰ-ਵਾਰ ਮਗਰਮੱਛ ਸ਼ਬਦ ਬੋਲਿਆ। ਕਿਉਂ? ਵੇਖੋ KP, ਸਭ ਤੋਂ ਪਹਿਲਾਂ ਤਾਂ ਜਿਹੜੀ ਅਸੀਂ ਅਰਦਾਸ ਕਰਦੇ ਆਏ ਹਾਂ, ਜਦੋਂ ਭਾਰਤ ਦਾ ਵਿਭਾਜਨ ਹੋਇਆ 1947 ਦੇ ਵਿੱਚ, ਭਾਰਤ ਨੂੰ ਦੋ ਦੇਸ਼ਾਂ ਦੇ ਵਿੱਚ ਵੰਡ ਦਿੱਤਾ ਗਿਆ, ਪੰਜਾਬ ਨੂੰ ਅਤੇ ਬੰਗਾਲ ਨੂੰ ਵੰਡਿਆ ਗਿਆ। ਬੜੀ ਵੱਡੀ ਅੰਗਰੇਜ਼ਾਂ ਦੀ ਜਿਹੜੀ ਇਹ ਇੱਕ ਸਾਜ਼ਿਸ਼ ਸੀ, ਚਾਲ ਸੀ, ਉਹ ਚੜ੍ਹਦੀ ਸੀ। ਹਰਦੀਪ ਕਿੰਗਰਾ ਆਪਾਂ ਇਤਿਹਾਸ ਨਾ ਜਾਈਏ, ਅੱਜ ਦੀ ਗੱਲ ਕਰੋ। ਹਰਦੀਪ ਕਿੰਗਰਾ ਨੇ ਉਹ ਡਿਬੇਟ ਦਾ ਸਮਾਂ ਆਪਣਾ ਜਾਇਆ ਹੋ ਜਾਂਦਾ। ਮੇਰਾ ਸਿੱਧਾ ਸਵਾਲ ਹੈ, ਸੁਨੀਲ ਜਾਖੜ ਨੇ ਇਹ ਸਿਆਸਤ ਇਸ ਕਰਕੇ ਕੀਤੀ ਕਿ ਹਰਸਿਮਰਤ ਕੌਰ ਬਾਦਲ ਨੇ ਕੀਤੀ? ਨਹੀਂ, ਬਿਲਕੁਲ ਇਹ ਸਿਆਸਤ ਇਸ ਕਰਕੇ ਨਹੀਂ ਕੀਤੀ। ਮੈਂ ਭਾਰਤ ਸਰਕਾਰ ਦੇ ਵਿੱਚ 15-16 ਸਾਲ ਨੌਕਰੀ ਕਰਕੇ ਆਇਆ, ਬੜੇ ਨੀਂਹ ਪੱਥਰ ਰਖਾਏ ਹੈ। ਤੁਸੀਂ ਜਾ ਕੇ ਵੇਖੋ ਨੀਂਹ ਪੱਥਰ ਦਾ ਜਿਹੜਾ ਡਿਜ਼ਾਈਨ ਹੈ, ਜਾਂ ਉਹ ਜਿਹੜਾ ਤੁਹਾਡਾ ਇਨੋਗਰੇਸ਼ਨ ਸਟੋਨ ਦਾ ਡਿਜ਼ਾਈਨ ਹੈ। ਨੀਂਹ ਪੱਥਰ ਤੁਸੀਂ ਆ ਗਏ ਹਰਦੀਪ ਸਿੰਘ ਕਿੰਗਰਾ, ਮੈਂ ਨੀਂਹ ਪੱਥਰ ਵਾਲਾ ਸਵਾਲ ਨਹੀਂ ਲੈ ਕੇ ਆਇਆ ਹਰਦੀਪ ਕਿੰਗਰਾ। ਨਹੀਂ, ਆਪਦੇ ਤਰੀਕੇ ਨਾਲ ਡਿਬੇਟ ਨਾ ਚਲਾਓ। ਮੈਂ ਸਵਾਲ ਤੁਹਾਨੂੰ ਸਿੰਪਲ ਕੀਤਾ, ਸੁਨੀਲ ਜਾਖੜ ਨੇ ਮਗਰਮੱਛ ਦਾ ਜ਼ਿਕਰ ਕੀਤਾ, ਡਰੱਗ ਦਾ ਹਵਾਲਾ ਦਿੱਤਾ, ਨਸ਼ੇ ਦਾ ਜ਼ਿਕਰ ਕੀਤਾ ਉਹਨਾਂ ਨੇ ਵਾਰ-ਵਾਰ। ਉਹਨਾਂ ਨੇ ਜ਼ਿਕਰ ਇਸ ਕਰਕੇ ਕੀਤਾ ਕਿ ਕੇਂਦਰੀ ਮੰਤਰੀ ਹਰਸਿਮਰਤ ਕੌਰ ਬਾਦਲ ਨੇ ਜ਼ਿਕਰ ਕੀਤਾ ਸੀ, ਉਹਨਾਂ ਦਾ ਵਿਰੋਧ ਕੀਤਾ। ਆਪਣੇ ਪੰਜਾਬੀ ਦੇ ਵਿੱਚ ਕਹਾਵਤ ਹੈ, ਜਦੋਂ ਕੋਈ 34 ਲਾਏਗਾ ਤਾਂ ਪਾਂਬੜ ਮੱਛੇਗਾ। ਇਹ ਤਾਂ 34 ਲਾਉਣ ਵਾਲੇ ਨੂੰ ਚਾਹੀਦਾ ਸੀ ਘੜੀਏ ਸ਼ਬਦ ਸੱਚੀ ਟਕਸਾਲ, ਇਹੋ ਜਿਹੇ ਥਾਂ ਦੇ ਉੱਤੇ ਜਿੱਥੇ ਭਾਰਤ ਦੇ ਉਪ ਰਾਸ਼ਟਰਪਤੀ ਬੈਠੇ ਹੈ, ਇਹੋ ਜਿਹੇ ਥਾਂ ਦੇ ਉੱਤੇ ਜਿੱਥੇ ਅਸੀਂ 17 ਸਾਲਾਂ ਦੀਆਂ ਅਰਦਾਸਾਂ ਲੋਕਾਂ ਦੀਆਂ ਖੁੱਲ੍ਹੇ ਦਰਸ਼ਨ ਦੀਦਾਰ ਅਤੇ ਸੇਵਾ ਸੰਭਾਲ ਦਾ ਦਾਨ ਖਾਲਸਾ ਜੀ ਨੂੰ ਬਖਸ਼ੋ, ਉਹਦਾ ਇੱਕ ਹਿੱਸਾ ਪੂਰਾ ਹੋਣ ਵਾਲਾ ਹੈ। ਉਹ ਇਹੋ ਜਿਹੇ ਮੌਕੇ 34 ਨਹੀਂ ਲਾਉਣੀ ਚਾਹੀਦੀ ਸੀ, ਸੋਚ ਸਮਝ ਕੇ ਅੱਖਰ ਬੋਲਣੇ ਚਾਹੀਦੇ ਸੀ। ਭਾਰਤ ਦੇ ਵਿੱਚ ਤੁਸੀਂ ਕੇਂਦਰੀ ਮੰਤਰੀ ਹੋ ਔਰ ਕੇਂਦਰੀ ਮੰਤਰੀ ਦੇ ਮੂੰਹ 'ਚੋਂ ਇੱਕ ਇੱਕ ਅੱਖਰ ਲਿਖਿਆ ਉਹਦੇ ਮਤਲਬ ਹੁੰਦੇ ਹੈ। ਇਹ ਬਾਦਲ ਐਂਡ ਕੰਪਨੀ ਦੀ ਜਿਹੜੀ ਸਿਆਸਤ ਹੈ ਇਹ ਨਹੀਂ ਹੋਣੀ ਚਾਹੀਦੀ। ਬਾਦਲ ਸਾਹਿਬ ਉਹ ਅੱਖਰ ਗਲਤ ਨਹੀਂ ਸੀ ਹਰਦੀਪ ਸਿੰਘ ਕਿੰਗਰਾ, ਅੱਖਰ ਗਲਤ ਨਹੀਂ ਸੀ, ਮੌਕਾ ਗਲਤ ਸੀਗਾ। ਦੇਖੋ ਮੈਂ ਤੁਹਾਨੂੰ ਦੱਸਾਂ, ਉਹ ਅੱਖਰ ਗਲਤ ਨਹੀਂ ਸੀ। ਤੁਸੀਂ ਇਹ ਵੀ ਨਹੀਂ ਕਹਿ ਸਕਦੇ ਅੱਖਰ ਗਲਤ ਸੀ। KP ਤਿੰਨ ਚੀਜ਼ਾਂ ਜ਼ਰੂਰੀ ਹੁੰਦੀਆਂ, ਵਿਅਕਤੀ ਵਿਸ਼ੇਸ਼, ਸਮਾਂ ਵਿਸ਼ੇਸ਼ ਤੇ ਪ੍ਰਸਥਿਤੀਆਂ ਵਿਸ਼ੇਸ਼।
ਇਹਨਾਂ ਤਿੰਨਾਂ ਫੈਕਟਰਾਂ 'ਚੋਂ ਜਦੋਂ ਵੀ ਕੋਈ ਫੈਕਟਰ ਬਦਲ ਜਾਂਦਾ ਤੁਹਾਡੇ ਅੱਖਰ ਬਦਲ ਜਾਣੇ ਚਾਹੀਦੇ ਆ। ਜਿਹੜਾ ਬੰਦਾ ਅੱਖਰ ਨਹੀਂ ਬਦਲ ਸਕਦਾ ਇਹਨਾਂ ਤਿੰਨ ਚੀਜ਼ਾਂ ਨੂੰ ਦੇਖ ਕੇ ਉਹ ਬੰਦਾ ਮਹਾਂਮੂਰਖ ਹੁੰਦਾ ਹੈਗਾ। ਤੁਸੀਂ ਅੱਖਰਾਂ ਨੂੰ ਗਲਤ ਨਹੀਂ ਕਹਿ ਸਕਦੇ, ਉਹ ਮਹਾਂਮੂਰਖ ਹੁੰਦਾ ਹੈ। ਪਰਿਸਥਿਤੀਆਂ ਜਿਵੇਂ ਤੁਸੀਂ ਅੱਖਰਾਂ ਨੂੰ ਗਲਤ ਨਹੀਂ ਕਹਿ ਸਕਦੇ, ਪਰਿਸਥਿਤੀਆਂ ਦਾ ਫੈਕਟਰ ਬਦਲ ਗਿਆ ਸੀ, ਹਾਲਾਤਾਂ ਦੀ ਗੱਲ ਕਰ ਸਕਦੇ ਤੁਸੀਂ, ਮੰਚ ਦੀ ਗੱਲ ਕਰ ਸਕਦੇ ਹੋ, ਮੌਕੇ ਦੀ ਗੱਲ ਕਰ ਸਕਦੇ ਹੋ। ਇਹੋ ਜਿਹੇ ਮੌਕੇ 34 ਲਾਉਣੀ, ਮੈਂ ਇਹਨੂੰ ਪੰਜਾਬੀ 34 ਲਾਉਣਾ ਕਹਿਣਾ, 34 ਲਾਉਣੀ ਜਿਹੜੀ ਹੈ ਉਹ ਮਹਾਂਮੂਰਖਤਾ ਦਾ ਪ੍ਰਗਟਾਵਾ। ਛੋਟਾ ਜਿਹਾ ਬ੍ਰੇਕ ਲਵਾਂਗੇ, ਬ੍ਰੇਕ ਤੋਂ ਵਾਪਸ ਆਵਾਂਗੇ, ਵਾਪਸ ਆਉਂਗਾ ਹਰਦੀਪ ਸਿੰਘ ਅਗਰ ਵਾਪਸ ਆਵਾਂਗੇ। ਗੁਰੂ ਨਾਨਕ ਸਾਹਿਬ ਨੇ ਫਲਸਫਾ ਦਿੱਤਾ ਸੀ ਸਰਬਸਾਂਝੀ ਵਾਲਤਾ ਦਾ, ਅਤੇ ਇੱਥੇ 34 ਦੀ ਗੱਲ ਹੋ ਰਹੀ ਹੈ। ਤੁਸੀਂ ਆਪੇ ਸੋਚ ਲਓ ਲਾਂਘੇ 'ਤੇ ਲੜਾਈ ਹੈ ਜਿਹੜੀ ਉਹ ਕਿੰਨੀ ਬਾਕੀ ਹੈਗੀ ਆ। ਮੈਂ ਇਸ ਤੋਂ ਪਹਿਲੀ ਡਿਬੇਟ ਵਿੱਚ ਵੀ ਜ਼ਿਕਰ ਕੀਤਾ ਸੀ ਕਰਤਾਰਪੁਰ ਲਾਂਘੇ 'ਤੇ ਲੜਾਈ ਅਜੇ ਬਾਕੀ ਹੈਗੀ ਆ। ਵਾਪਸ ਆਵਾਂਗੇ ਬ੍ਰੇਕ ਤੋਂ ਬਾਅਦ, ਕਰਤਾਰਪੁਰ ਲਾਂਘੇ ਵਿੱਚ ਕਿਹੜੇ ਮਗਰਮੱਛ ਆ ਜਿਹੜੇ ਉਹ ਜਾਣਬੁੱਝ ਕੇ ਲਿਆਂਦੇ ਜਾ ਰਹੇ ਆ। ਕਰਤਾਰਪੁਰ ਲਾਂਘੇ ਦੇ ਨੀਂਹ ਪੱਥਰ ਸਮਾਗਮ ਵਿੱਚ ਪੰਜਾਬ ਦੀ ਸਿਆਸਤ ਨੇ ਕਿਹੜੇ ਪੱਥਰ ਰੱਖੇ? ਦੇਮਾਨ ਕੀ ਟਿੱਪਣੀ ਕਰੂਗੀ ਆਮ ਆਦਮੀ ਪਾਰਟੀ? ਗੱਲ ਇਹ ਹੈ ਜੀ, ਹਿੰਦੁਸਤਾਨ 15 ਅਗਸਤ 1947 ਨੂੰ ਆਜ਼ਾਦ ਹੋਇਆ, ਪਰ ਲਕੀਰ ਖਿੱਚਤੀ ਰਾਜਨੀਤਿਕ ਲੋਕਾਂ ਨੇ, ਇੱਕ ਮੁਲਕ ਪਾਕਿਸਤਾਨ ਬਣ ਗਿਆ, ਇੱਕ ਹਿੰਦੁਸਤਾਨ ਬਣ ਗਿਆ। ਪਰ ਮੈਂ ਸਮਝਦਾ ਗੁਰੂ ਨਾਨਕ ਸਾਹਿਬ ਪੂਰੀ ਦੁਨੀਆ ਦੇ ਪੈਗੰਬਰ ਸੀਗੇ, ਔਰ ਪੂਰੀ ਦੁਨੀਆ 'ਚ ਉਹਨਾਂ ਦਾ ਜਿਹੜਾ ਸੁਨੇਹਾ, ਅੱਜ ਵੀ ਅਸੀਂ ਉਹਨਾਂ ਦਾ ਮਾਰਗਦਰਸ਼ਨ ਲੈਂਦੇ ਹਾਂ। ਔਰ ਅੱਜ ਦਾ ਜਿਹੜਾ ਸਮਾਂ ਹੈ ਜੀ, ਇਹਦੇ ਲਈ ਸਭ ਨੂੰ ਮੁਬਾਰਕਬਾਦ ਹੈ, ਪੂਰੇ ਪੰਜਾਬੀਆਂ ਨੂੰ, ਪੂਰੀ ਨਾਨਕ ਲੇਵਾ ਸਿੱਖ ਸੰਗਤ ਨੂੰ, ਜਿਹੜੇ ਗੁਰੂ ਸਾਹਿਬ ਨੂੰ ਪਿਆਰ ਕਰਦੇ ਨੇ, ਸਭ ਨੂੰ ਬਹੁਤ ਬਹੁਤ ਮੁਬਾਰਕ ਹੈ। ਔਰ ਮੈਂ ਮੁਬਾਰਕਬਾਦ ਦੇਣਾ ਜੀ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਇਮਰਾਨ ਖਾਨ ਸਾਹਿਬ ਹੋਰਾਂ ਨੂੰ, ਔਰ ਹਿੰਦੁਸਤਾਨ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਹੋਰਾਂ ਨੂੰ, ਔਰ ਸਭ ਤੋਂ ਵੱਧ ਮੁਬਾਰਕਬਾਦ ਹੈ ਜੀ ਨਵਜੋਤ ਸਿੰਘ ਸਿੱਧੂ ਸਾਹਿਬ ਹੋਰਾਂ ਨੂੰ, ਜਿਨ੍ਹਾਂ ਨੇ ਗੱਲ ਤੋਰੀ, ਕਿਉਂਕਿ ਗੱਲ ਜਿਹੜੀ ਤੋਰਨੀ ਇਹ ਅਸਲ ਵਿੱਚ ਇਹ ਵੀ 34 ਹੈ ਮੈਨੂੰ ਲੱਗਦਾ। ਨਹੀਂ ਜੀ ਨਹੀਂ, ਇਹ ਮੰਨਣਾ ਪੈਣਾ, ਇਹ ਤੁਹਾਡੇ ਲਈ 34 ਹੋਊਗੀ, ਵੈਸੇ ਤੁਹਾਡੇ ਲਈ 34 ਹੋਊਗੀ, ਵੈਸੇ ਇਹਨਾਂ ਲਈ ਵੀ ਹੋਊਗੀ। ਮੈਂ ਇਹਨਾਂ ਦੀ ਕਾਲ ਕਰੂੰਗਾ। ਨਵਜੋਤ ਸਿੰਘ ਸਾਹਿਬ ਹੋਰਾਂ ਨੇ ਗੱਲ ਤੋਰੀ, ਗੱਲਾਂ ਅੱਗੇ ਬੜੀ ਵਾਰੀ ਤੋਰੀਆਂ ਸੀਗੀਆਂ, ਪਰ ਜਿਵੇਂ ਉਹਨਾਂ ਨੇ ਕਿਹਾ ਨਵਜੋਤ ਸਿੰਘ ਸਿੱਧੂ ਨੂੰ ਕ੍ਰੈਡਿਟ ਦਿੰਦੇ ਹੋ? ਬਿਲਕੁਲ ਜੀ, ਬਣਦਾ ਕ੍ਰੈਡਿਟ ਨਵਜੋਤ ਸਿੱਧੂ ਦਾ, ਬਣਦਾ ਕ੍ਰੈਡਿਟ। ਠੀਕ ਹੈ, ਮੈਂ ਵਾਪਸ ਆਉਂਗਾ ਤੁਹਾਡੇ। ਬਰਾੜ ਸਾਹਿਬ, ਤੁਸੀਂ ਕਿਸ ਤਰੀਕੇ ਨਾਲ ਸੋਚਦੇ ਹੋ ਜਿਹੜੇ ਮਗਰਮੱਛ ਲਿਆਉਂਦੇ ਜਾ ਰਹੇ ਆ? ਉਹ ਠੀਕ ਹੈ, ਉਹਨਾਂ ਮਗਰਮੱਛਾਂ ਦੀ ਗੱਲ ਹੋਣੀ ਚਾਹੀਦੀ ਹੈ, ਪਰ ਇਸ ਮੌਕੇ ਇਹ ਢੁੱਕਵਾਂ ਸੀਗਾ, ਇਹ ਮੰਚ ਢੁੱਕਵਾਂ ਸੀ? ਪਹਿਲਾਂ ਤਾਂ ਜੀ ਮੈਂ ਵਧਾਈ ਦਿੰਦਾ ਸਮੂਹ ਸਿੱਖ ਸੰਗਤ ਨੂੰ, ਜਿਹੜਾ ਕਰਤਾਰਪੁਰ ਸਾਹਿਬ ਦਾ ਲਾਂਘਾ ਸ਼ੁਰੂ ਹੋ ਰਿਹਾ, ਬਹੁਤ ਵੱਡਾ ਕਦਮ ਹੈ, ਜਿਹੜਾ ਪਾਕਿਸਤਾਨ ਦੀ ਸਰਕਾਰ ਵੀ, ਪ੍ਰਧਾਨ ਮੰਤਰੀ ਸਾਹਿਬ ਔਰ ਹਿੰਦੁਸਤਾਨ ਦੀ ਸਰਕਾਰ ਵੀ ਵਧਾਈ ਦੇ ਪਾਤਰ ਨੇ, ਔਰ ਸਮੂਹ ਸੰਗਤ ਇਸ ਗੱਲ 'ਤੇ ਬਹੁਤ ਖੁਸ਼ੀ ਹੈ। ਜਿਹੜੀ ਤੁਸੀਂ ਗੱਲ ਕੀਤੀ ਹੈ ਜੀ, ਮਾਨਸਿਕਤਾ ਦੀ ਗੱਲ ਹੁੰਦੀ ਹੈ, ਮਾਨਸਿਕ ਤੌਰ 'ਤੇ ਬੁਲਾਰਾ ਕੀ ਸੋਚਦਾ, ਸਿਆਸਤ ਦੋਨਾਂ ਪਾਰਟੀਆਂ ਵੱਲੋਂ ਹੋ ਰਹੀ ਹੈ। ਮੈਂ ਭਾਵੇਂ ਸ਼੍ਰੋਮਣੀ ਅਕਾਲੀ ਦਲ 'ਚ ਕੰਮ ਕੀਤਾ ਪਿਛਲੇ 30-35 ਸਾਲ, ਪਰ ਜਿਹੜੀ ਸੱਚਾਈ ਇਹ ਹੈ ਕਿ ਸਿਆਸਤ ਦਾ ਪੱਧਰ ਇੰਨਾ ਨੀਵਾਂ ਹੋ ਗਿਆ, ਭਾਵੇਂ ਉਹ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਨੇ, ਭਾਵੇਂ ਉਹ BJP ਦੇ ਲੀਡਰ ਨੇ, ਭਾਵੇਂ ਉਹ ਕਾਂਗਰਸ ਦੇ ਲੀਡਰ ਨੇ। ਤੁਸੀਂ ਨੈਸ਼ਨਲ ਲੈਵਲ 'ਤੇ ਦੇਖੋ ਜੋ ਪੱਧਰ ਹੁਣ ਸਿਆਸਤ ਦਾ ਹੋ ਰਿਹਾ, ਗਾਲੀ ਗਲੌਚ, ਇੱਕ ਮਾਵਾਂ ਭੈਣ ਦੀਆਂ ਗਾਲਾਂ ਨਹੀਂ ਕੱਢਦੇ, ਹੋਰ ਕਸਰ ਕੋਈ ਨਹੀਂ ਹੁੰਦੀ। ਮੈਂ ਸਮਝਦਾ ਇਹ ਮਾਨਸਿਕਤਾ ਇੰਨੀ ਗਿਰ ਚੁੱਕੀ ਹੈ, ਕਦਰਾਂ ਕੀਮਤਾਂ ਖਤਮ ਹੋ ਚੁੱਕੀਆਂ ਨੇ, ਆਪਾਂ ਨੂੰ ਚਾਹੇ ਧਰਮ ਦਾ ਸਹਾਰਾ ਕੋਈ ਲੈ ਰਿਹਾ। ਜਦੋਂ ਇੱਕ ਮਾਨਸਿਕਤਾ ਹੀ ਇਸ ਗੱਲ 'ਤੇ ਆ ਗਈ ਵੀ ਹਰ ਗੱਲ ਦਾ ਫਾਇਦਾ ਉਠਾਉਣਾ ਹੈ ਜੀ, ਚਾਹੇ ਉਹ ਏ ਪਾਰਟੀ ਹੈ, ਚਾਹੇ ਬੀ ਪਾਰਟੀ, ਚਾਹੇ ਸੀ ਪਾਰਟੀ ਹੈ, ਬੜੀ ਨੇੜਿਓਂ ਵਿਚ ਰਹਿ ਕੇ ਸਿਆਸਤ ਦੇ, ਮੈਂ ਗੱਲ ਨੋਟ ਕੀਤੀ ਹੈ ਕਿ ਸਿਆਸਤਦਾਨ ਨੂੰ ਸਿਰਫ ਸਿਆਸਤ ਸੁਵਿਧਾ, ਚਾਹੇ ਧਰਮ ਆ ਗਿਆ, ਚਾਹੇ ਕੋਈ ਜਿਹੜੇ ਤੁਸੀਂ ਕਹਿ ਲਓ ਵੀ ਪੋਲਰਾਈਜੇਸ਼ਨ ਆ ਗਈ ਕਮਿਊਨਿਟੀਆਂ ਦੀ, ਚਾਹੇ ਕੋਈ ਐਕਸੀਡੈਂਟ ਆ ਗਿਆ ਵੱਡਾ, ਚਾਹੇ ਕੁਛ ਆ ਗਿਆ, ਪੋਲੀਟੀਕਲ ਪਾਰਟੀਆਂ ਸਿਰਫ ਅਤੇ ਸਿਰਫ ਸਿਆਸਤ ਸੋਚਦੀਆਂ, ਹੋਰ ਕੁਛ ਨਹੀਂ ਸੋਚਦੀ ਸਿਆਸਤ ਸੋਚਦੀਆਂ। ਵਿਕਰਮਜੀਤ, ਮੈਂ ਤੁਹਾਡੇ ਕੋਲ ਸਵਾਲ ਵੱਖਰਾ ਲੈ ਕੇ ਆਊਂਗਾ। ਵਿਕਰਮਜੀਤ, ਇਹ ਸਾਰੇ ਜੋ ਕੁਛ ਵੀ ਹੋਇਆ ਉਸ ਮੰਚ 'ਤੇ, ਉਹ ਸਭ ਦੇ ਵਿਚਾਲੇ ਨਵਜੋਤ ਸਿੰਘ ਸਿੱਧੂ ਗੈਰ ਹਾਜ਼ਰ ਸੀਗੇ। ਕੈਪਟਨ ਅਮਰਿੰਦਰ ਸਿੰਘ ਜਦੋਂ ਸੰਬੋਧਨ ਕਰਦੇ ਆ, ਕੈਪਟਨ ਅਮਰਿੰਦਰ ਸਿੰਘ ਨੇ ਆਪਣੇ ਸੰਬੋਧਨ ਦੇ ਵਿੱਚ ਜਨਰਲ ਬਾਜਵਾ 'ਤੇ ਪੂਰਾ ਨਿਸ਼ਾਨਾ ਲਾਇਆ। ਇਹਦਾ ਮਤਲਬ ਇਹ ਸੀ ਕੈਪਟਨ ਅਮਰਿੰਦਰ ਸਿੰਘ ਨੇ ਜਿਹੜਾ ਪਹਿਲਾਂ ਬਿਆਨ ਦਿੱਤਾ ਸੀ ਨਵਜੋਤ ਸਿੱਧੂ ਜਦੋਂ ਗਏ ਸੀਗੇ ਜੱਫੀ ਪਈ ਸੀਗੀ, ਉਸ ਬਿਆਨ ਨੂੰ ਟਾਰਗੇਟ ਕੀਤਾ ਜਾ ਰਿਹਾ ਸੀਗਾ, ਇੱਕ ਸਵਾਲ। ਦੂਜਾ ਸਵਾਲ ਇਹ ਹੈ ਕਿ ਨਵਜੋਤ ਸਿੰਘ ਸਿੱਧੂ ਉਸ ਸਮਾਗਮ ਤੋਂ ਸਿਰਫ 5 ਕਿਲੋਮੀਟਰ ਦੀ ਦੂਰੀ 'ਤੇ ਵਾਪਸ ਪਰਤ ਗਏ। ਨਵਜੋਤ ਸਿੰਘ ਸਿੱਧੂ ਉੱਥੋਂ ਆਏ ਸੀਗੇ, ਸਪੈਸ਼ਲ ਚੋਪਰ 'ਤੇ ਆਏ ਸੀਗੇ, ਉਸ ਸਮਾਗਮ ਵਿੱਚ ਕਿਉਂ ਨਹੀਂ ਆਏ? ਦੇਖੋ ਜੀ, ਤੁਹਾਡੀ ਗੱਲ ਜਿਹੜੀ ਕਾਂਗਰਸ ਵਿੱਚ ਪ੍ਰੋਬਲਮ ਆ ਰਹੀ ਹੈ ਓਵਰ ਕਰਤਾਰਪੁਰ, ਇਜ਼ ਬੇਸਿਕਲੀ ਬਿਟਵੀਨ ਕੈਪਟਨ ਅਮਰਿੰਦਰ ਐਂਡ ਨਵਜੋਤ ਸਿੱਧੂ। ਔਰ ਜਿਹੜਾ ਇਹ ਕੈਪਟਨ ਅਮਰਿੰਦਰ ਸਿੰਘ ਦਾ ਪਾਕਿਸਤਾਨ ਨਾ ਜਾਣਾ, ਔਰ ਇੰਨਾ ਜਿਹੜੀ ਇਹਨਾਂ ਨੇ ਕ੍ਰਿਟੀਸਿਜ਼ਮ ਕੀਤੀ ਹੈ ਪਾਕਿਸਤਾਨ ਦੇ ਗਵਰਨਮੈਂਟ ਦੀ ਔਰ ਆਰਮੀ ਚੀਫ ਦੀ, ਇਹ ਡਾਇਰੈਕਟਲੀ ਤਾਂ ਨਵਜੋਤ 'ਤੇ ਨਹੀਂ ਹੈ, ਬਟ ਇਨਡਾਇਰੈਕਟਲੀ ਹਮਲਾ ਉਹਨਾਂ 'ਤੇ ਹੈ। ਔਰ ਤੁਸੀਂ ਦੇਖੋ ਉਹਨਾਂ ਦੀ ਸਪੀਚ ਵਿੱਚ ਇਟ ਇਜ਼ ਆਲਮੋਸਟ ਦੀ ਐਗਜੈਕਟ ਕਾਪੀ ਆਫ ਵਾਟ ਦੇ BJP ਵਾਸ ਸਪੀਕਿੰਗ ਅਗੇਂਸਟ ਨਵਜੋਤ। ਰਾਸ਼ਟਰਵਾਦ ਦਾ ਮੁੱਦਾ? ਬਿਲਕੁਲ ਨਾ, ਰਾਸ਼ਟਰਵਾਦ ਦਾ ਮੁੱਦਾ ਇਹ ਬਣਦਾ ਹੈ ਕਿ ਹੂ ਇਜ਼ ਦਾ ਬਿਗਰ ਨੈਸ਼ਨਲਿਸਟ ਇਨ ਇੰਡੀਆ ਨਾਓ, ਜਿਹੜਾ CM ਇਨਵਾਈਟ ਨੂੰ ਰਿਫਿਊਜ਼ ਕਰਦਾ ਹੈ ਪਾਕਿਸਤਾਨ ਜਾਣ ਦੀ, ਜਾਂ ਜਿਹੜੇ ਯੂਨੀਅਨ ਮਿਨਿਸਟਰਸ ਨੂੰ ਮੋਦੀ ਕਹਿੰਦਾ ਤੁਸੀਂ ਪਾਕਿਸਤਾਨ ਹੁਣ ਜਾ ਕੇ ਕਰਤਾਰਪੁਰ ਸਾਹਿਬ ਦੀ ਇਨੋਗਰੇਸ਼ਨ 'ਤੇ ਅਟੈਂਡ ਕਰਕੇ ਆਓ, ਤਾਂ ਇਹਨਾਂ ਵਿੱਚੋਂ ਨੈਸ਼ਨਲਿਸਟ ਕੌਣ ਹੈ? ਤੁਸੀਂ ਕੈਪਟਨ ਅਮਰਿੰਦਰ ਸਿੰਘ ਦੀ ਸਟੇਟਮੈਂਟ ਦੇਖੋ ਕਿ ਇਨ
ਇੰਨੇ ਗ੍ਰਨੇਡ ਫੜੇ, 17 ਉਹਨਾਂ ਨੇ ਕਿਹਾ ਸੀਗਾ 17 ਜ਼ਿਕਰ ਕੀਤਾ ਸੀ ਉਹਨਾਂ ਨੇ। ਇਨ ਦਿਸ ਸਰਕਮਸਟੈਂਸ ਕਹਿੰਦਾ ਮੈਂ ਪਾਕਿਸਤਾਨ ਦੀ ਇਨਵਾਈਟ ਨਹੀਂ ਲੈ ਸਕਦਾ ਉਹਨਾਂ ਦੀ ਕੱਲ ਦੀ। ਪਰ ਉਹਨਾਂ ਨੇ ਇੱਕ ਨਾਲ ਇੱਕ ਗੱਲ ਹੋਰ ਵੀ ਕਹੀ ਹੈ ਵਿਕਰਮ ਜੀ ਉਸ ਸੰਬੋਧਨ ਦੇ ਵਿੱਚ, ਉਹਨਾਂ ਨੇ ਇੱਕ ਗੱਲ ਦਾ ਜ਼ਿਕਰ ਕੀਤਾ ਕਿ ਮੈਨੂੰ ਪਾਕਿਸਤਾਨ ਹੋ ਕੇ ਜਾਣਾ ਪਵੇਗਾ ਜੇ ਕਰਤਾਰਪੁਰ ਲਾਂਘਾ ਜਦੋਂ ਇਹ ਨਿਰਮਾਣ ਹੋ ਜਾਂਦਾ ਤਾਂ ਉਦੋਂ ਮੈਂ ਨਾਲ ਜਾਊਂਗਾ। ਨਹੀਂ ਉਹ ਜਾਊਂਗਾ ਮੇਰੀ ਗੱਲ, ਲੈਟ ਅਸ ਗੈਟ ਟੂ ਦਾ ਇਮੀਡੀਏਟ ਕੰਟੈਕਸਟ। ਮੇਕਿੰਗ ਸੱਚ ਅ ਸਟਰੋਂਗ ਸਟੇਟਮੈਂਟ ਔਨ ਪਾਕਿਸਤਾਨ ਕਿ ਮੋਦੀ ਗਵਰਨਮੈਂਟ ਜਿਹੜੀ ਬੜੀ ਹਾਈਪਰ ਡੈਸਟਲ 'ਤੇ ਆਪਣੇ ਆਪ ਨੂੰ ਨੈਸ਼ਨਲਿਜ਼ਮ 'ਤੇ ਰੱਖਦੀ ਆ, ਤਿੰਨ ਬੰਦੇ ਕਸ਼ਮੀਰ 'ਚ ਮਰ ਜਾਂਦੇ ਨੇ, ਪੋਸਟਡ ਸੈਂਪਸ ਜੁਲਾਈ 'ਚ ਬੁਰਾਨ ਵਾਨੀ ਦੀ ਰਿਲੀਜ਼ ਹੁੰਦੀਆਂ ਨੇ ਅਤੇ ਫੋਰਨ ਮਿਨਿਸਟਰ ਦੀ ਟਾਕਸ ਕੈਂਸਲ ਕਰ ਦਿੰਦੇ ਨੇ ਅਗਲੇ ਦਿਨ ਹੀ ਸਮਰ ਸਾਲਟ ਕਰਕੇ। ਅੱਜ ਇਹ ਜਿਹੜੀ ਕੰਸਿਡਰੇਸ਼ਨਸ ਕੈਪਟਨ ਅਮਰਿੰਦਰ ਨੇ ਆਪਣੀ ਲੈਟਰ ਵਿੱਚ ਲਿਖੀਆਂ ਨੇ ਔਰ ਪ੍ਰੈਸ ਸਟੇਟਮੈਂਟ ਹੈ, ਉਹ ਮੋਦੀ ਗਵਰਨਮੈਂਟ ਨੂੰ ਸੁਝਦੀਆਂ ਨਹੀਂ ਹੈਗੀਆਂ ਕਿ ਮੋਦੀ ਗਵਰਨਮੈਂਟ ਦੀ ਔਰ ਕੈਪਟਨ ਅਮਰਿੰਦਰ ਦੀ ਇਸ ਇਸ਼ੂ 'ਤੇ ਤਾਲਮੇਲ ਨਹੀਂ ਹੈਗਾ। ਆਰ ਦੇ ਬਹੁਤ ਨੈਸ਼ਨਲਿਸਟ ਔਰ ਐਂਟੀ ਨੈਸ਼ਨਲਿਸਟ, ਇਹ ਆਈ ਥਿੰਕ ਇਹ ਆਨਸਰ ਕਰ ਸਕਣਗੇ। ਸੋ ਇੱਕ ਬੜਾ ਇੱਕ ਸਟਰੇਂਜ ਦੀ ਸਿਚੁਏਸ਼ਨ ਆ ਰਹੀ ਹੈ ਕਿ ਸੀ ਐੱਮ ਆਫ ਅ ਸਟੇਟ ਨੂੰ ਇਨਵਾਈਟ ਆਉਂਦੀ ਹੈ ਉਹ ਨਹੀਂ ਜਾਂਦਾ, ਉਹਦੀ ਆਪਣੀ ਕੈਬਨਿਟ ਕੁਲੀਗ ਉਸੀ ਪਾਰਟੀ ਦੇ ਉਹਦਾ ਸੀਨੀਅਰ ਮਿਨਿਸਟਰ ਉਹ ਕਹਿੰਦਾ ਮੈਂ ਜਾਣ ਨੂੰ ਤਿਆਰ ਹੈਗਾ, ਠੀਕ ਹੈ। ਦੂਜੇ ਸਾਈਡ 'ਤੇ ਯੂਨੀਅਨ ਮਿਨਿਸਟਰ ਕਹਿੰਦੇ ਅਸੀਂ ਜਾਣ ਨੂੰ ਤਿਆਰ ਹੈਗੇ ਨੇ, ਠੀਕ ਹੈ। ਸੋ ਇਹਨਾਂ ਦੀ ਕੰਟਰਡਿਕਟਰੀ ਜਿਹੜੀ ਨੈਸ਼ਨਲਿਸਟਿਕ ਪੋਲੀਟਿਕਸ ਖੇਡ ਰਹੇ ਇਹਦੇ ਵਿੱਚ ਨਾ ਇੱਕ ਬੜਾ ਵੱਡਾ ਆਈ ਥਿੰਕ ਐਕਸਪੋਜ਼ਰ ਹੈ ਇਹਨਾਂ ਦਾ ਕਿ ਇਹਨਾਂ ਦੀ ਅਸਲੀਅਤ ਕੀ ਹੈਗੀ। ਦੂਜੀ ਸਾਈਡ ਆਈ ਥਿੰਕ ਵੀ ਹੈਵ ਟੂ ਬੀ ਅੰਡਰਸਟੈਂਡ ਇਟ ਵੈਰੀ ਕਲੀਅਰਲੀ ਕਿ ਮੋਦੀ ਗਵਰਨਮੈਂਟ ਬਾਦਲਾਂ ਨੂੰ ਬਚਾਉਣ ਲਈ ਇਹ ਇਹਨਾਂ ਨੂੰ ਪੂਰਾ ਕ੍ਰੈਡਿਟ ਦੇਣ ਦੀ ਕੋਸ਼ਿਸ਼ ਕਰ ਰਹੀ ਹੈ ਔਰ ਇਹ ਸਟਾਰਟ ਹੁੰਦਾ ਪ੍ਰਾਈਮ ਮਿਨਿਸਟਰ ਤੋਂ ਡਾਇਰੈਕਟਲੀ। ਇਹ ਪ੍ਰਾਈਮ ਮਿਨਿਸਟਰ ਸਿਗਨਲ ਦਿੰਦਾ, ਇਹ ਸੁਖਬੀਰ ਬਾਦਲ ਦੇ ਘਰ ਗਏ ਨੇ 2 ਦਿਨ ਜਾਂ 3 ਦਿਨ ਪਹਿਲੇ, ਬੜਾ ਪ੍ਰੋਮਿਨੈਂਟਲੀ ਆਪਣੇ ਆਪ ਨੂੰ ਦਿਖਾਇਆ, ਉੱਥੇ ਬਰਲਿਨ ਵਾਲ ਦੀਆਂ ਵੱਡੀਆਂ ਵੱਡੀਆਂ ਸਟੇਟਮੈਂਟਸ ਦਿੱਤੀਆਂ ਉਹਨਾਂ ਨੇ। ਨਾ ਕੁਐਸਚਨ ਅਰਾਈਜ਼ ਕਿ ਇੰਨਾ ਬਾਦਲਾਂ ਨੂੰ ਕ੍ਰੈਡਿਟ ਕਿਉਂ ਦੇਣ ਦੀ ਕੋਸ਼ਿਸ਼ ਕਰ ਰਹੇ ਨੇ, ਮੰਚ 'ਤੇ ਬਿਠਾ ਕੇ ਫਾਊਂਡੇਸ਼ਨ ਸਟੋਨ 'ਤੇ ਨਾਮ ਲਿਖਾ ਕੇ ਜਿੱਥੇ ਇੰਨੀ ਵੱਡੀ ਕੰਟਰੋਵਰਸੀ ਬੈਠੀ ਹੈ। ਉਹਦਾ ਇਹ ਹੈ ਕਿ ਬਾਦਲਸ ਜਿਹੜੇ ਨੇ ਪੋਲੀਟੀਕਲੀ ਬਹੁਤ ਡੈਮੇਜ ਹੋ ਗਏ ਨੇ ਪੰਜਾਬ ਵਿੱਚ ਬਿਕੋਜ਼ ਆਫ ਦੀ ਬਰਗਾੜੀ ਐਪੀਸੋਡ ਐਂਡ ਦ ਬੇਬਲ ਕਾਲਾ ਫਾਇਰਿੰਗ। ਉਹਨਾਂ ਦੇ ਆਪਣੇ ਲੀਡਰਸ ਜਿਹੜੇ ਨੇ ਰਬੈਲੀਅਨ ਵਿੱਚ ਉੱਠ ਕੇ ਅੱਗੇ ਆਏ ਨੇ। ਸੋ ਇਹਨਾਂ ਨੇ ਇੱਕ ਗੇਮ ਜੀ ਖੇਡ ਰਹੇ ਨੇ ਕਿ ਸਾਰੇ ਇਸ਼ੂ ਨੂੰ ਤੁਸੀਂ ਬਾਦਲਾਂ ਨੂੰ ਕ੍ਰੈਡਿਟ ਦੇ ਕੇ ਇਸ ਬਰਗਾੜੀ ਔਰ ਇਸ ਤੋਂ ਸਾਈਡਲਾਈਨ ਕਰਕੇ ਬਚਾਓ। ਠੀਕ ਔਰ ਮੈਂ ਇਹ ਵੀ ਸਮਝਦਾ ਕਿ ਜਿਹੜੀ ਜਨਰਲ ਰਾਵਤ ਦੀ ਸਟੇਟਮੈਂਟ ਸੀਗੀਆਂ ਇਨ ਦਾ ਲਾਸਟ 4-5 ਉਹਨਾਂ ਨੇ ਬੜੀ ਪੰਜਾਬ ਕੇ ਖਾਲਿਸਤਾਨ ਆ ਗਿਆ, ਇਹ ਆ ਗਿਆ, ਉਹ ਆ ਗਿਆ, ਉਹ ਵੀ ਇਸ ਗੇਮ ਦਾ ਇੱਕ ਪਾਰਟ ਸੀਗੀ। ਔਰ ਮੈਂ ਪੁੱਛਦਾ ਕਿ ਅਗਰ ਇਹ ਇੰਨਾ ਹੀ ਟੈਰਰਿਜ਼ਮ ਦੇ ਥ੍ਰੈਟ ਸੀ ਜਨਰਲ ਰਾਵਤ ਵੀ ਕਹਿ ਰਹੇ ਸੀ ਅਤੇ ਅੱਜ ਸਡਨਲੀ ਕਰਤਾਰਪੁਰ ਸਾਹਿਬ ਕੋਰੀਡੋਰ ਕਿਉਂ ਮੋਦੀ ਵੈਲਕਮ ਕਰਦੇ ਨੇ, ਕਿਉਂ ਉਹਨਾਂ ਦੀ ਗਵਰਨਮੈਂਟ ਵੈਲਕਮ ਕਰਦੀ ਹੈ? ਠੀਕ ਹੈ, ਵੀ ਉਹ ਸਾਰੀ ਕੰਡੀਸ਼ਨ ਖਤਮ ਹੋ ਗਈਆਂ ਨੇ ਕਿ ਟੈਰਰਿਜ਼ਮ ਖਤਮ ਹੋ ਗਿਆ ਅੱਜ? ਠੀਕ ਹੈ, ਮੈਂ ਆਊਂਗਾ ਵਾਪਸ ਤੁਹਾਡੇ। ਹਰੀ ਸਿੰਘ ਗਿੰਗਰਾ, ਰਾਸ਼ਟਰਵਾਦੀ ਰਾਜਨੀਤੀ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਕਿੱਥੇ ਖੜੇ ਆ? ਬਹੁਤ ਸਿੱਧਾ ਸਵਾਲ ਹੈ ਅਤੇ ਸਿੱਧਾ ਜਵਾਬ ਦਿਓ। ਪੰਜਾਬ ਦੇ ਮੁੱਖ ਮੰਤਰੀ ਦਾ ਰਾਸ਼ਟਰਵਾਦ ਜਿਹੜਾ ਉਹ ਕਦੇ ਕੋਈ ਨਾ ਤਾਂ ਡਾਊਟ ਕਰ ਸਕਦਾ, ਨਾ ਹੀ ਕਿਸੇ ਨੂੰ ਕਰਨਾ ਚਾਹੀਦਾ ਅਤੇ ਨਾ ਹੀ ਇਹਦੇ ਬਾਰੇ ਸੋਚਣਾ ਚਾਹੀਦਾ। ਇਹ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ। ਰਾਸ਼ਟਰਵਾਦ ਭਾਰਤੀ ਜਨਤਾ ਪਾਰਟੀ ਵਾਲਾ ਨਹੀਂ ਨਹੀਂ ਜਾਂ ਕੈਪਟਨ ਅਮਰਿੰਦਰ ਸਿੰਘ ਦਾ ਆਪ ਦਾ? ਦੇਖੋ, ਮੈਂ ਭਾਰਤ ਦਾ ਪ੍ਰਧਾਨ ਮੰਤਰੀ ਕੋਈ ਵੀ ਹੋਵੇ, ਚਾਹੇ ਮੋਦੀ ਹੋਵੇ ਚਾਹੇ ਕੋਈ ਹੋਰ ਹੋਵੇ, ਮੈਂ ਉਹਦੇ ਵੀ ਰਾਸ਼ਟਰਵਾਦ ਨੂੰ ਕਦੇ ਡਾਊਟ ਨਹੀਂ ਕਰਦਾ ਕਿਉਂਕਿ ਭਾਰਤ ਦਾ ਪ੍ਰਧਾਨ ਮੰਤਰੀ ਸਿੱਧੂ ਸਾਹਿਬ ਦੇ ਰਾਸ਼ਟਰਵਾਦ ਤੇ ਸਵਾਲ ਹੈ ਫਿਰ? ਭਾਰਤ ਦੇ ਪ੍ਰਧਾਨ ਸਾਹਿਬ ਸਿੱਧੂ ਸਾਹਿਬ ਦੇ ਰਾਸ਼ਟਰਵਾਦ ਤੇ ਸਵਾਲ ਹੈ ਫਿਰ? ਰਾਸ਼ਟਰਵਾਦ ਤੇ ਵੀ ਕੋਈ ਸਵਾਲ ਨਹੀਂ ਹੈ, ਇਹਨੂੰ ਬਿਨਾਂ ਵਜ੍ਹਾ ਤੋਂ ਉਛਾਲਿਆ ਜਾ ਰਿਹਾ। ਸਿੱਧੂ ਸਾਹਿਬ ਜਾ ਰਹੇ ਫਿਰ? ਮੈਂ ਦੱਸਦਾ, ਸਿੱਧੂ ਸਾਹਿਬ ਜਾ ਰਹੇ? ਸੁਣੋ ਮੇਰੀ ਗੱਲ ਪੂਰੀ। ਜਦੋਂ ਭਾਰਤ ਦਾ ਰਾਸ਼ਟਰਪਤੀ ਜਾਂ ਭਾਰਤ ਦਾ ਉਪ ਰਾਸ਼ਟਰਪਤੀ ਕਿਤੇ ਜਾਂਦੇ ਨੇ ਤਾਂ ਉਹਦਾ ਇੱਕ ਪ੍ਰੋਟੋਕਾਲ ਹੁੰਦਾ, ਇੱਕ ਬੰਦੇ ਦੀ ਡਿਊਟੀ ਲੱਗਦੀ ਹੈ, ਦੈਟਸ ਕਾਲਡ ਮਿਨਿਸਟਰ ਇਨ ਵੇਟਿੰਗ। ਉਹ ਸਿਰਫ ਮੰਤਰੀ ਮੰਚ ਤੇ ਜਾ ਸਕਦਾ ਹੈ, ਸਟੇਟ ਕੈਬਨਿਟ ਚੋਂ ਬਾਕੀ ਕੋਈ ਨਹੀਂ ਜਾ ਸਕਦਾ। ਤੁਸੀਂ ਆਦੇ ਤਰੀਕੇ ਨਾਲ ਜਵਾਬ ਦੇ ਰਹੇ ਹੋ, ਮੈਂ ਸਵਾਲ ਸਿੰਪਲ ਕਰ ਰਿਹਾ ਤੁਹਾਨੂੰ। ਸਿੱਧੂ ਸਾਹਿਬ ਰਾਸ਼ਟਰਵਾਦੀ ਨਹੀਂ ਹੈ? ਸਿੱਧੂ ਸਾਹਿਬ ਰਾਸ਼ਟਰਵਾਦੀ ਕੈਬਨਿਟ ਦੇ ਮਿਨਿਸਟਰ ਹੈ, ਸੌਂ ਖਾਧੀ ਹੋਈ ਹੈ। ਸਿੱਧੂ ਸਾਹਿਬ ਪਾਕਿਸਤਾਨ ਚੱਲੇ ਆ, ਉਹਦਾ ਜਵਾਬ ਚਾਹੀਦਾ ਹੈ। ਸਿੱਧੂ ਸਾਹਿਬ ਪਾਕਿਸਤਾਨ ਚੱਲੇ ਆ? ਮੋਦੀ ਸਾਹਿਬ ਬਿਨਾਂ ਬੁਲਾਏ ਚਲੇ ਗਏ ਸੀ, ਫਿਰ ਵੀ ਰਾਸ਼ਟਰਵਾਦੀ ਨੇ, ਕਿਉਂਕਿ ਭਾਰਤ ਦੇ ਪ੍ਰਧਾਨ ਮੰਤਰੀ ਨੇ। ਕੈਪਟਨ ਅਮਰਿੰਦਰ ਸਿੰਘ ਕੌਣ ਹੈ ਫਿਰ? ਭਾਰਤ ਉਹ ਵੀ ਰਾਸ਼ਟਰਵਾਦੀ ਨੇ, ਉਹ ਨਹੀਂ ਜਾਣਾ ਚਾਹੁੰਦੇ? ਦੈਟ ਇਜ਼ ਹਿਸ ਵੌਇਸ। ਆਈ ਥਿੰਕ ਇਟ ਵਿਚ ਨਾ ਵੀ ਹੈਵ ਟੂ ਕਲੈਰੀਫਾਈ। ਆਈ ਥਿੰਕ ਵਾਟ ਮਿਸਟਰ ਕਿੰਗਰਾ ਇਜ਼ ਸੇਇੰਗ ਹੈਜ਼ ਅ ਵੈਲਿਡ ਪੁਆਇੰਟ ਕਿ ਸਿੱਧੂਸ ਡੈਜ਼ਿਗਨੇਸ਼ਨ ਇਨ ਦਾ ਕੈਬਨਿਟ ਡਸ ਨਾਟ ਇੰਟਾਈਟਲ ਹਿਮ ਟੂ ਅ ਪ੍ਰੈਜ਼ੈਂਸ ਔਨ ਦਾ ਸਟੇਜ। ਮੈਂ ਮੰਚ ਦੀ ਗੱਲ ਹੀ ਨਹੀਂ ਕਰ ਰਿਹਾ ਵੀ ਬਿਲਕੁਲ ਨਹੀਂ, ਮੈਂ ਸਵਾਲ ਜਾ ਸਕਦਾ ਸੀਗਾ ਇਹ ਤੁਸੀਂ ਬਿਨਾ ਸਿੱਧੂ ਸਾਹਿਬ ਮੰਚ ਤੇ ਨਹੀਂ ਗਏ। ਸਿੱਧੂ ਸਾਹਿਬ ਜਾ ਹੀ ਨਹੀਂ ਸਕਦੇ ਸੀ ਮੰਚ ਤੇ? ਉਹ ਪੁਆਇੰਟ ਕੋਈ ਕੈਬਨਿਟ ਮੰਤਰੀ ਹੋਰ ਨਹੀਂ ਗਿਆ, ਵੈਲਿਡ ਨਹੀਂ ਬੰਦਾ। ਪੁਆਇੰਟ ਜਿਹੜਾ ਵੈਲਿਡ ਹੈ ਕਿ ਜਿਹੜਾ ਕੈਪਟਨ ਅਮਰਿੰਦਰ ਸਿੰਘ ਦੀ ਸਟੇਟਮੈਂਟਸ ਰਹੀ ਅੱਜ ਇਨੋਗਰੇਸ਼ਨ ਸੈਰੇਮਨੀ ਦੀ, ਉਹਨਾਂ ਨੇ ਇੱਕ ਵਾਰੀ ਵੀ ਸਿੱਧੂ ਨੂੰ ਕੋਈ ਕ੍ਰੈਡਿਟ ਨਹੀਂ ਦਿੱਤਾ। ਇਨਫੈਕਟ ਬਾਈ ਰੇਜ਼ਿੰਗ ਜਨਰਲ ਬਾਜਵਾ ਕੰਟੀਨਿਊਸਲੀ ਇਨ ਸਪੀਚ, ਸਾਨੂੰ 17 ਸਾਲਾਂ ਦਾ ਸਾਡਾ ਪਹਿਲੀ ਗੱਲ ਤਾਂ ਤੁਸੀਂ ਦੇਖੋ ਜਦੋਂ ਲਾਈਨ ਖਿੱਚੀ ਹੈ, ਇਹ ਲਾਈਨ 3 ਕਿਲੋਮੀਟਰ ਪਰੇ ਜਾ ਸਕਦੀ।
ਨਵਜੋਤ ਸਿੰਘ ਸਿੱਧੂ ਦਾ ਅਲਰਜੀ ਕੀ ਹੈ? ਨਵਜੋਤ ਸਿੰਘ ਸਿੱਧੂ ਸਾਡਾ ਕੈਬਨਿਟ ਮਿਨਿਸਟਰ ਹੈ, ਉਹ ਤਾਂ ਅਲਰਜੀ ਕੀ ਹੋਣੀ ਹੈ? ਹੀ ਇਜ਼ ਅ ਪਾਰਟ ਆਫ ਦੀ ਕੈਬਨਿਟ। ਨਵਜੋਤ ਸਿੰਘ ਸਿੱਧੂ ਹੀ ਇਜ਼ ਅ ਪਾਰਟ ਆਫ ਦੀ ਡਿਸੀਜਨ ਮੇਕਿੰਗ। ਨਵਜੋਤ ਸਿੰਘ ਸਿੱਧੂ ਫਿਰ ਨਵਜੋਤ ਸਿੰਘ ਸਿੱਧੂ ਨੂੰ ਅਲਰਜੀ ਹੈ? ਨਵਜੋਤ ਸਿੰਘ, ਉਹਨੂੰ ਵੀ ਕਿਸ ਤੋਂ ਅਲਰਜੀ ਨਹੀਂ ਹੈ? ਹੀ ਸਿਟਸ ਇਨ ਦੀ ਕੈਬਨਿਟ। ਨਵਜੋਤ ਸਿੰਧੂ ਨੂੰ ਬੁਲਾਇਆ ਸੀ ਸਮਾਗਮ ਦੇ ਵਿੱਚ? ਇਸ ਕਰਕੇ ਨਹੀਂ ਬੁਲਾਇਆ ਜਾਂਦਾ ਕਿ ਹੀ ਇਜ਼ ਨਾਟ ਮਿਨਿਸਟਰ ਇਨ ਸਟੈਂਡਿੰਗ। ਦੇਰ ਇਜ਼ ਅ ਮਿਨਿਸਟਰ। ਨਹੀਂ ਬੁਲਾਇਆ ਸੀ ਨਾ? ਬੁਲਾਇਆ ਹੀ ਨਹੀਂ ਜਾਂਦਾ। ਨਹੀਂ ਨਹੀਂ, ਜਦੋਂ ਬੁਲਾਇਆ ਨਹੀਂ ਸੀ ਨਾ, ਪੂਰੀ ਕੈਬਨਿਟ ਨੂੰ ਸਾਫ਼ ਕਰੋ ਨਾ ਚੀਜ਼ਾਂ। ਬਾਕੀ ਮੰਤਰੀ ਕਹੇ ਅਸੀਂ ਗੁੰਜਲ ਚਾਹ, ਨਹੀਂ ਅਸੀਂ ਗੁੰਜਲ ਚਾਹ, ਹਰਦੀਪ ਸਿੰਘ ਗੰਗਰਾ ਨਹੀਂ। ਸਵਾਲ ਦਾ ਜਵਾਬ ਦਿਓ ਤੁਸੀਂ। ਸਾਫ਼ ਕਰਨਾ, ਨਵਜੋਤ ਸਿੰਘ ਸਿੱਧੂ ਨੂੰ ਸੱਦਾ ਨਹੀਂ ਦਿੱਤਾ ਸੀ? ਮੈਂ ਤੁਹਾਨੂੰ ਸਾਫ਼ ਕਰਦਾ, ਕਿਸੇ ਸਟੇਟ ਦੇ ਮਿਨਿਸਟਰ ਨੂੰ ਸੱਦਾ ਨਹੀਂ ਦਿੱਤਾ ਜਾਂਦਾ ਜਦੋਂ ਰਾਸ਼ਟਰਪਤੀ ਦੇ ਉਪਰਾਸ਼ਟਰਪਤੀ ਆਉਂਦੇ ਨੇ। ਬੁਲਾਇਆ ਹੀ ਨਹੀਂ ਸੀਗਾ ਮੇਰੇ ਕੋਲ ਉਪਰਾਸ਼ਟਰਪਤੀ ਨੇ। ਰਾਸ਼ਟਰਪਤੀ ਦੀ ਸਰਕਾਰ ਦੇ ਫਿਰ ਨਵਜੋਤ ਸਿੰਧੂ ਮਿਨਿਸਟਰ ਇਨ ਸਟੈਂਡਿੰਗ ਉੱਥੇ ਜਾ ਰਿਹਾ ਸਰ। ਕੇਪੀ ਜੀ, ਮੈਨੂੰ ਇੱਕ ਮਿੰਟ ਦਿਓ, ਦੋ ਗੱਲਾਂ ਦਾ ਜਵਾਬ ਦੇਣਾ ਚਾਹੁੰਦਾ। ਪਹਿਲੀ ਗੱਲ ਤਾਂ ਮੈਂ ਵਿਕਰਮ ਜੀ ਤੁਹਾਡੀ ਗੱਲ ਦਾ ਕਿ ਤੁਸੀਂ ਬੜੀ ਕਿਹਾ ਕਿ ਬਾਦਲਾਂ ਦੀ ਸਿਆਸਤ ਅਤੇ ਬਾਦਲ ਪਰਿਵਾਰ ਨੂੰ ਬੜੀ ਲੋੜ ਹੈ, ਅਤੇ ਬਾਦਲ ਪਰਿਵਾਰ ਦੀ ਸਿਆਸਤ ਇੰਨੀ ਛੋਟੀ ਨਹੀਂ ਆ। ਪੰਜਾਬ ਨੇ 5 ਵਾਰ ਮੁੱਖ ਮੰਤਰੀ ਬਣਾਇਆ ਕਿ ਉਹਨਾਂ ਨੂੰ ਇਹੋ ਜਿਹੇ ਕਹੀਏ ਕਿ ਧਰਮ ਦੀ ਸਿਆਸਤ ਕਰਕੇ ਉਹਨੂੰ ਜ਼ਰੂਰ ਤੁਹਾਡੇ ਵਿਚਾਲੇ ਇੱਕ ਮਿੰਟ, ਸਾਨੂੰ ਨਹੀਂ ਸਿਆਸਤ ਕੋਈ ਇਹੋ ਜਿਹੀ ਗੱਲਾਂ ਜੀ। ਦੇਖੋ ਪ੍ਰਕਾਸ਼ ਸਿੰਘ ਬਾਦਲ ਪਾਰਟੀ ਦੀ ਗੱਲ ਕਰਦੇ ਹਾਂ, ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰਦੇ ਹਾਂ। ਜਿਹੜੀ ਗੱਲ ਤੁਸੀਂ ਕਹੀ ਹੈ ਨਾ ਵੀ ਜਿਹੜੀ ਧਰਮ ਦੀ, ਜੇ ਇਹ ਲੋਕ ਜੇ ਧਰਮ ਦੀ ਸਿਆਸਤ ਹੁੰਦੀ ਤਾਂ ਇੱਕ ਗੱਲ ਸਮਝੋ ਤੁਸੀਂ, ਜਿਹੜੀ ਤੁਸੀਂ ਕਹਿੰਦੇ ਫਿਰ ਤਾਂ ਸਿਮਰਨਜੀਤ ਸਿੰਘ ਮਾਨ ਪੰਜਾਬ ਦੇ ਮੁੱਖ ਮੰਤਰੀ। ਤੁਹਾਨੂੰ ਸਿੰਪਲ ਕੀਤਾ, ਨਵਜੋਤ ਸਿੰਘ ਸਿੱਧੂ ਦੇ ਤੁਸੀਂ ਸਿਆਸਤ ਕਰ ਰਹੇ ਹੋ, ਮੈਂ ਉਹਨਾਂ ਨੂੰ ਤਾਂ ਉਹਨਾਂ ਦੀ ਪਾਰਟੀ ਨਹੀਂ ਪੁੱਛਦੀ ਪਈ, ਉਹਦਾ ਜਵਾਬ ਦਿਓ। ਮੈਂ ਤਾਂ ਇੱਕ ਕਹਿੰਦੇ ਸੀ ਸਿੱਧੇ ਨਹੀਂ ਸੀ ਸਿੱਧੂ ਸਿੱਧੂ, ਉਹ ਤਾਂ ਪਤਾ ਹੀ ਹੈ ਜੀ ਉਹ ਕੀ ਚੱਲ ਰਿਹਾ ਇਹਦਾ ਪਾਰਟੀਆਂ ਦਾ, ਉਹਦੀ ਮਸਲਾ ਹੈ। ਪਰ ਇੱਕ ਗੱਲ ਮੈਂ ਮਾਨ ਸਾਹਿਬ ਨੇ ਵੀ ਕਹੀ ਹੈ, ਤੁਸੀਂ ਸਿੱਧੂ ਨੂੰ ਇੱਕ ਕ੍ਰੈਡਿਟ ਦੇਖੋ, ਦੋ ਸਰਕਾਰਾਂ ਦੇ ਮੰਤਰੀ ਨਹੀਂਗੇ, ਉਹ ਮਿਨਿਸਟਰ ਮੀਟਿੰਗ ਹੈ, ਮਿਨਿਸਟਰ ਮੀਟਿੰਗ ਨਹੀਂ ਨਹੀਂ ਇੱਥੇ ਸਿੱਧੂ ਸਿੱਧੂ ਤੇ ਕੋਈ ਸਿਆਸਤ ਨਹੀਂ ਸਾਡੀ, ਨਾ ਅਸੀਂ ਸਿੱਧੂ ਸਾਹਿਬ ਦੇ ਪਾਰਟੀ ਦੇ ਅੰਦਰੂਨੀ ਮਾਮਲੇ ਨੇ ਕਿਹਨੂੰ ਬੁਲਾਉਂਦੇ ਨੇ ਕਿਹਨੂੰ, ਤੁਸੀਂ ਆਪ ਇਹ ਬਿਆਨ ਦਿੰਦੇ ਹੋ। ਅਸੀਂ ਬਿਆਨ ਅਸੀਂ ਦਿੰਦੇ ਹਾਂ, ਕਿਉਂ ਬਿਆਨ ਦਿੰਦੇ ਹੋ ਫਿਰ, ਕਿਉਂ ਬਿਆਨ ਦਿੰਦੇ ਹੋ ਨਹੀਂ, ਕਿਸ ਚੀਜ਼ ਦਾ? ਜਦੋਂ ਪਾਰਟੀ ਕਹਿੰਦੀ ਆ, ਸਰਕਾਰ ਕਹਿੰਦੀ ਅਸੀਂ ਸੱਦਿਆ ਹੀ ਨਹੀਂ ਸੀਗਾ, ਹਾਂ ਨਹੀਂ ਤੁਸੀਂ ਕਹਿੰਦੇ ਉਹਨਾਂ ਦੀ ਪਾਰਟੀ ਉਹਨਾਂ ਨੂੰ ਸੱਦੀ ਨਹੀਂ, ਨਹੀਂ ਸਰ ਉਹ ਫਿਰ ਫੈਕਟ ਹੈ, ਕਿਉਂਕਿ ਉੱਥੇ ਕੈਬਨਿਟ ਮਿਨਿਸਟਰ ਜਿਹੜਾ ਕਿ ਨਹੀਂ, ਉੱਥੇ ਇੱਕ ਮਿੰਟ ਕੇਪੀ ਜੀ ਮੈਨੂੰ, ਉਹ ਇਹ ਕਹਿ ਰਿਹਾ ਹੈ ਕਿ ਸਾਰਾ ਕੁਝ ਹੀ ਮੈਂ ਕਰਾਇਆ, ਕਰਤਾਰਪੁਰ ਦਾ ਲਾਂਘਾ ਹੀ ਮੈਂ ਖਿਲਾਇਆ। ਇਹ ਯਾਰ ਦੋ ਦੇਸ਼ਾਂ ਦਾ ਮਸਲਾ ਹੈ। ਉੱਥੇ ਗਿਆ ਜੱਫੀ ਪਾਲੀ ਬਾਜ, ਉਹਨਾਂ ਕੈਪਟਨ ਅਮਰਿੰਦਰ ਸਿੰਘ ਤਾਂ ਉਸੇ ਬਾਜਵੇ ਨੂੰ ਕਹਿ ਰਹੇ ਨੇ ਕਿ ਕਾਤਲ ਹੈ, ਤੇ ਉਸੇ ਬਾਜਵੇ ਨੂੰ ਇਹ ਜੱਫੀ ਪਾਉਂਦੇ ਨੇ, ਤੇ ਇਹ ਇੱਕ ਇੱਕ ਹੀ ਹੈ। ਦੇਖੋ ਇਹ ਗੱਲ ਗਲਤ ਕਹਿ ਰਹੇ ਆ ਜੀ, ਸਹੀ ਕਹਿ ਰਹੇ ਨੇ। ਨਵਜੋਤ ਸਿੰਘ ਸਿੱਧੂ ਨੇ ਆਪਣੀ ਸਪੀਚ ਕਿਹਾ ਕਿ ਜੀ ਮੈਂ ਐਜ਼ ਏ ਫਰੈਂਡ ਐਜ਼ ਏ ਦੋਸਤ ਗਿਆ ਸੀਗਾ, ਮੈਂ ਗੱਲ ਕੀਤੀ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਇਮਰਾਨ ਖਾਨ ਸਾਹਿਬ ਨੇ ਕਿਹਾ ਕਿ ਅਥੈਂਟਿਸਿਟੀ ਹੈ ਜੀ, ਇੱਕ ਗੱਲ ਸੁਣੋ ਸਰ, ਕਿ ਅਗਰ ਤੁਸੀਂ ਇੱਕ ਕਦਮ ਚੱਲੋਗੇ ਤਾਂ ਅਸੀਂ ਦੋ ਕਦਮ ਚੱਲਾਂਗੇ ਜੀ। ਇਹ ਐਜ਼ ਏ ਫਰੈਂਡਲੀ ਐਜ਼ ਏ ਦੋਸਤ ਤੋਂ ਗਏ ਸੀ, ਕਿਉਂਕਿ ਉਹ ਵੀ ਕ੍ਰਿਕਟ ਦੇ ਪਲੇਅਰ ਰਹੇ ਨੇ, ਸਿੱਧੂ ਸਾਹਿਬ ਪਲੇਅਰ ਰਹੇ ਨੇ, ਔਰ ਉਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਬਾਕੀ ਮਸਲਾ ਸਰਕਾਰਾਂ ਦਾ ਜੀ, ਮੈਂ ਉਹ 'ਚ ਨਹੀਂ ਪੈਣਾ ਚਾਹੁੰਦਾ। ਨੂੰ ਜੱਫੀ ਪਾਉਣ ਦਾ ਕੀ ਮਤਲਬ? ਪਾਕਿਸਤਾਨ ਦੀ ਸਰਕਾਰ, ਹਿੰਦੁਸਤਾਨ ਦੀ ਸਰਕਾਰ ਨੇ ਇਹ ਡਿਸਾਈਡ ਕੀਤਾ ਜੀ, ਆਰਮੀ ਚੀਫ ਨੂੰ ਜੱਫੀ ਪਾ ਕੇ ਕੀ ਮਸਲਾ ਸੀ ਮਾਨ ਸਾਹਿਬ? ਉਸੇ ਬਾਜਵੇ ਨੂੰ ਅੱਜ ਕੈਪਟਨ ਸਾਹਿਬ ਦੇ ਸਟੇਜ ਤੇ ਕਿਹਾ ਕਿ ਕਤਲ ਹੈ ਸਾਡਾ, ਤੇ ਉਸੇ ਬਾਜਵੇ ਨਾਲ ਉਹ ਕਹਿੰਦੇ ਮੈਂ ਬਾਜਵੇ ਦੇ ਸਿਆਸਤ ਦੇ ਹੋ ਰਹੇ। ਵਿਕਰਮ ਜੀ ਦਾ ਆਰਮ ਹੈ, ਇੱਕ ਛੋਟਾ ਬ੍ਰੇਕ ਲਵਾਂਗੇ, ਬ੍ਰੇਕ ਤੋਂ ਬਾਅਦ ਵਾਪਸ ਆਵਾਂਗੇ। ਸਵਾਲ ਬਹੁਤ ਮਹੱਤਵਪੂਰਨ ਹੈ ਕਿ ਇਹਨਾਂ ਸਵਾਲਾਂ ਦੇ ਵਿਚਾਲੇ ਨੀਂਹ ਪੱਥਰ ਵਾਲਾ ਸਵਾਲ ਵੀ ਹੈਗਾ। ਨੀਂਹ ਪੱਥਰ ਵਾਲਾ ਸਵਾਲ ਆਪ ਮੁਹਾਰੇ ਅੱਗੇ ਆ ਜਾਂਦਾ ਤੇ ਕਹਿੰਦੇ ਸਾਡੀ ਸਿਆਸਤ ਇੰਨੀ ਛੋਟੀ ਨਹੀਂ ਹੈਗੀ ਕਿ ਸਾਨੂੰ ਇਹਨਾਂ ਚੀਜ਼ਾਂ ਦਾ ਸਹਾਰਾ ਲੈਣਾ ਪਵੇ। ਸਿਆਸਤ ਕਿਸੇ ਦੀ ਵੀ ਛੋਟੀ ਨਹੀਂ ਹੈਗੀ, ਪਰ ਲਕੀਰ ਲੰਬੀ ਕਿਉਂ ਨਹੀਂ ਖਿੱਚੀ ਜਾ ਰਹੀ? ਉਸੇ ਲਕੀਰ ਦਾ ਸਵਾਲ ਹੈਗਾ, ਛੋਟੀ ਲਕੀਰ 'ਤੇ ਹੀ ਕਿਉਂ ਸਿਆਸਤ ਕੀਤੀ ਜਾ ਰਹੀ? ਬ੍ਰੇਕ ਤੋਂ ਵਾਪਸ ਆ ਰਹੇ ਹਾਂ। ਕਰਤਾਰਪੁਰ ਲਾਂਘੇ ਦੇ ਨੀਂਹ ਪੱਥਰ ਸਮਾਗਮ ਵਿੱਚ ਪੰਜਾਬ ਦੀ ਸਿਆਸਤ ਨੇ ਕਿਹੜੇ ਪੱਥਰ ਰੱਖੇ? ਵਿਕਰਮਜੀਤ, ਤੁਸੀਂ ਆਪਣੀ ਗੱਲ ਵੀ ਕਹਿ ਲਿਓ, ਮੇਰਾ ਸਵਾਲ ਵੀ ਨਾ ਲੈ ਲਓ। ਕੈਪਟਨ ਅਮਰਿੰਦਰ ਸਿੰਘ ਨੇ ਕਿਹਾ ਸੀਗਾ ਕਿ ਇੱਕ ਪਾਸੇ ਮੈਂ ਸਿੱਖ ਹਾਂ, ਮੇਰਾ ਦਿਲ ਕਰਦਾ ਮੈਂ ਜਾਵਾਂ। ਉਹਨਾਂ ਨੇ ਆਪਣੇ ਦਾਦੇ ਦਾ ਜ਼ਿਕਰ ਵੀ ਕੀਤਾ, ਉਹਨਾਂ ਨੇ ਹੋਰ ਜਿਹੜੇ ਦਮਦਮਾ ਸਾਹਿਬ ਦੇ ਵਿੱਚ ਹੋਇਆ ਸਮਾਗਮ ਹੋਏ ਉਹਨਾਂ ਦਾ ਜ਼ਿਕਰ ਵੀ ਕੀਤਾ, ਉਸ ਇਤਿਹਾਸ ਨੂੰ ਵੀ ਉਹਨਾਂ ਨੇ ਫੋਲਿਆ। ਨਾਲ ਹੀ ਉਹਨਾਂ ਨੇ ਕਿਹਾ ਮੈਂ ਪੰਜਾਬ ਦਾ ਮੁੱਖ ਮੰਤਰੀ ਵੀ ਹੈਗਾ, ਮੇਰੇ ਪੰਜਾਬ 'ਤੇ ਜੇ ਕੋਈ ਉਂਗਲ ਚੱਕੂਗਾ ਜਾਂ ਮੇਰੇ ਪੰਜਾਬ ਦਾ ਖੂਨ ਵਹਾਊਗਾ ਤਾਂ ਮੈਂ ਉੱਥੇ ਖੜ੍ਹਾਂ ਅਤੇ ਜਿੰਨੀ ਤਾਕਤ ਆ ਮੈਂ ਲੜਦਾ ਰਹੂੰਗਾ। ਦੇਖੋ ਕੈਪਟਨ ਅਮਰਿੰਦਰ ਸਿੰਘ ਦੀ ਜਿਹੜੀ ਸਟੇਟਮੈਂਟਸ ਇੰਨੀ ਜ਼ਿਆਦਾ ਫੋਰਸ ਨਾਲ ਕਹਿ ਰਹੇ ਨੇ ਅਬਾਊਟ ਪਾਕਿਸਤਾਨ, ਮੈਂ ਆਈ ਵਿਲ ਸੋਟ ਦੈਮ ਆਊਟ, ਅਸੀਂ ਵੀ ਪੰਜਾਬੀ ਹਾਂ ਪਰ ਤੁਹਾਨੂੰ ਆਪਾਂ ਦੇਖ ਲਾਂਗੇ, ਇਹ ਮੈਨੂੰ ਮੋਦੀ ਸਾਹਿਬ ਦੀ ਜਿਹੜੀ 56 ਇੰਚ ਚੈਸਟ ਵਾਲੀਆਂ ਗੱਲਾਂ ਹੁੰਦੀਆਂ ਨਾ ਉਹਦੀ ਰਿਮਾਈਂਡ ਕਰਦੀ ਹੈ, ਕਿਉਂਕਿ ਮੋਦੀ ਸਾਹਿਬ ਵੀ ਇਸ ਤਰ੍ਹਾਂ ਹੀ ਪਾਕਿਸਤਾਨ ਨੂੰ ਕਹਿੰਦੇ ਸੀ 56 ਇੰਚ ਚੈਸਟ। ਅੱਜ ਫੈਕਟ ਆਫ ਲਾਈਫ ਇਹ ਹੈ ਕਿ LOC 'ਤੇ ਸੀਜ਼ ਫਾਇਰ ਕਰਕੇ ਬੈਠੇ ਹੋਏ ਨੇ, ਠੀਕ ਹੈ ਨਾ, ਕਿ ਅਸੀਂ ਲੜਨਾ ਨਹੀਂ ਇੱਕ ਦੂਜੇ ਨਾਲ। ਸੋ ਆਈ ਥਿੰਕ ਸਭ ਤੋਂ ਵੱਡੀ ਗੱਲ ਇਹਦੇ ਵਿੱਚ
सैकेंडली कैप्टन अमरिंदर सिंह की जिहड़ी स्पीच सी अज वो बिल्कुल क्लीयर सी कि पाकिस्तान टैररिज्म क्रिएट कर रहा है। कुमार बाजवा रिपीटडली आ रहा सी, इमरान खान को थैंक कर रहे सी, अगेन इशारा नवजोत सिद्धू ते सीगा। नवजोत सिद्धू जिहड़े ने ओ इस कॉन्ट्रोवर्सी पहला तो फस गए बुरी तरह, बिकॉज पाकिस्तान ने भी उन्होंने यूज़ किया सी एज अ जियो पोलिटिकल पॉन कि असी ये बेट थ्रो करके इंडिया नू इंडिया नाल डायलॉग और टॉक शुरू कर लेंगे। इंडिया ने वो बेट नहीं लिता कि असी टॉक्स नहीं करांगे। फिर पाकिस्तान ने दूजी गेम खेडी, इन्होंने कहा कि असी करतारपुर साहब कोरीडोर नू स्टार्ट कर देने, अगर तो इंडिया रिफ्यूज़ करती है तो मोदी साहब तो अकाली दल नू पंजाब की जिहड़ी सिख पॉपुलेशन है उन्हें नाल प्रॉब्लम पैनी है, ठीक है। अगर कोरीडोर अग्री कर जाते हैं तो अगेन यू नो इट विल बी दे विल बी ऑन द डिफेंसिव। सो पाकिस्तान ने एक दूजी जियो पोलिटिकल गेम ये खेडी कि पहला कहेंदे कि असी चलो तुसी करतारपुर साहब नहीं मनते असी भी नहीं, फिर इन्होंने कहा नहीं असी करतारपुर साहब करांगे। और जब गवर्नमेंट ऑफ इंडिया को पता लग गया कि 28 नूं फाउंडेशन स्टोन ले कर रहे हैं, इन्होंने ओवरनाइट ही पलटा करके कहेंदे सारी गल्लां मैं नोट कर रहा। ਤੁਸੀਂ ਇੱਕ ਚੀਜ਼ ਦਾ ਜ਼ਿਕਰ ਕੀਤਾ, ਰਿਲੀਜੀਅਸ ਐਡਵਾਈਜ਼ਰ ਦਾ ਜ਼ਿਕਰ ਕੀਤਾ, ਤੁਸੀਂ ਕਹਿੰਦੇ ਉਹਨਾਂ ਦੀ ਨਹੀਂ ਮੰਨੇਗੀ, ਜਿਹੜੀ ਤੁਹਾਡੀ ਗੱਲਬਾਤ ਆ ਮੈਨੂੰ ਐਂ ਲੱਗਦਾ ਪਿਆ ਕਿ ਉਹ ਭਾਰਤ ਦੇ ਪ੍ਰਧਾਨ ਮੰਤਰੀ ਦੀ ਮੰਨਦੇ ਪਏ ਹੋਰ ਕਿਸੇ ਦੀ ਨਹੀਂ ਮੰਨਦੇ ਪਏ, ਤੁਸੀਂ ਇਹ ਕਹਿਣਾ ਚਾਹੋ ਭਾਰਤ ਦੇ ਪ੍ਰਧਾਨ ਮੰਤਰੀ ਦੀ ਮੰਨਦੇ ਪਏ ਹੋਰ ਕਿਸੇ ਦੀ ਨਹੀਂ ਮੰਨਦੇ? ਕੌਣ? ਕੈਪਟਨ ਅਮਰਿੰਦਰ ਸਿੰਘ। ਆਈ ਥਿੰਕ ਕੈਪਟਨ ਅਮਰਿੰਦਰ ਸਿੰਘ ਦੀ ਅਗਰ ਤੁਸੀਂ ਸਟਾਂਸਿਸ ਦੇਖੋ ਔਨ ਕਸ਼ਮੀਰ, ਔਨ ਪੰਜਾਬ ਟੈਰਰਿਜ਼ਮ, ਔਨ ਖਾਲਿਸਤਾਨ ਥ੍ਰੈਟ, ਇਟ ਇਜ਼ ਐਗਜੈਕਟਲੀ ਆਲਮੋਸਟ ਵਾਟ ਮਿਸਟਰ ਮੋਦੀ ਇਜ਼ ਸੇਇੰਗ। ਤੁਸੀਂ ਲਿਟਲ ਗੋਗਾਈ ਐਪੀਸੋਡ ਕਸ਼ਮੀਰ ਦੇਖ ਲਓ, ਉਹ ਸੇਮ ਸੀ। ਔਰ ਮੈਂ ਇਹ ਕਹਿਣਾ ਚਾਹੁੰਦਾ ਕਿ ਕੈਪਟਨ ਅਮਰਿੰਦਰ ਜੀ ਦਾ ਜਿਹੜਾ ਅੱਜ ਬਹੁਤ ਹੀ ਸਟਾਂਸ ਬਦਲਿਆ ਹੋਇਆ ਹੈ ਔਨ ਖਾਲਿਸਤਾਨ ਐਂਡ ਟੈਰਰਿਜ਼ਮ, ਇਹ ਕੈਨੇਡਾ ਜਾ ਕੇ ਡਿਕਸੀ ਗੁਰਦੁਆਰੇ ਵਿੱਚ ਖਾਲਿਸਤਾਨ ਦੇ ਬਿਲਕੁਲ ਉਹਦੇ ਸਿਗਨੀਆਂ ਦੇ ਹੇਠਾਂ ਬੜੀ ਲੰਬੀ ਸਪੀਚ ਦਿੱਤੀ ਉਹਨਾਂ ਨੇ, ਠੀਕ ਆ। ਔਰ ਉਹਨਾਂ ਦਾ ਜਿਹੜਾ ਰਵੱਈਆ ਪਹਿਲੀ ਟਰਮ ਵਿੱਚ ਸੀਗਾ ਔਰ ਜੋ ਇਸ ਟਰਮ ਵਿੱਚ ਹੈਗਾ ਉਹਦੇ 'ਚ ਬੜਾ ਫਰਕ। ਔਰ ਮੈਂ ਕਹਿੰਦਾ ਕਿਉਂ? ਕਿਉਂਕਿ ਇਸ ਅਸੈਂਬਲੀ ਇਲੈਕਸ਼ਨ ਵਿੱਚ ਕੈਪਟਨ ਅਮਰਿੰਦਰ ਸਿੰਘ ਵਾਜ਼ ਬੈਨੀਫਿਸ਼ਰੀ ਆਫ ਅ ਵੈਰੀ ਲਾਰਜ ਸੈਗਮੈਂਟ ਆਫ ਦ ਹਿੰਦੂ ਵੋਟ ਇਨ ਪੰਜਾਬ, ਠੀਕ ਹੈ। ਔਰ ਅੱਜ ਅਗਰ ਟੈਰਰਿਜ਼ਮ ਵੱਧਦਾ ਹੈ, ਸਟ੍ਰਾਈਕਸ ਹੁੰਦੀਆਂ ਨੇ ਜਿਸ ਤਰ੍ਹਾਂ ਨਿਰੰਕਾਰੀ 'ਤੇ ਅਟੈਕ ਹੋਇਆ ਹੈ, ਤਾਂ ਕੈਪਟਨ ਅਮਰਿੰਦਰ ਸਿੰਘ 'ਤੇ ਅਟੈਕ ਇਹ ਕਰਨਗੇ ਪੋਲੀਟੀਕਲ ਓਪੋਨੈਂਟਸ ਇਹਨਾਂ ਦੇ ਕਿ ਹੀ ਇਜ਼ ਵੀਕ ਐਂਡ ਨੋਟ ਬੀਂਗ ਏਬਲ ਟੂ ਸੇਵ ਪੰਜਾਬ ਐਂਡ ਹੀ ਇਜ਼ ਟਰਾਈਂਗ ਟੂ ਬਰਿੰਗ ਬੈਕ ਪੰਜਾਬ ਟੂ ਦ ਡਾਰਕ ਡੇਜ਼, ਠੀਕ। ਸੋ ਇਹਨਾਂ ਨੂੰ ਇਹ ਪੋਲੀਟੀਕਲ ਇਨਸਿਕਿਉਰਿਟੀ ਅੰਦਰੋਂ ਬਹੁਤ ਹੈ। ਬੋਲੋ ਜੀ ਦੇਵਮਨ, ਕੀ ਕਹਿਣਾ ਚਾਹ ਰਹੇ ਹੋ? ਜਿਹੜੀ ਗੱਲ ਵਿਕਰਮ ਜੀ ਕਹਿ ਰਿਹਾ ਬਿਲਕੁਲ ਸਹੀ ਹੈ। ਪੰਜਾਬ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਜੀ ਬਿਲਕੁਲ ਬੀਜੇਪੀ ਦੀ ਔਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਬੋਲੀ ਬੋਲ ਰਹੇ ਆ ਜੀ, ਔਰ ਇਹਦੇ ਵਿੱਚ ਕੋਈ ਸ਼ੱਕ ਨਹੀਂ ਜੀ। ਇਹ ਕਿਉਂ ਬੋਲ ਰਹੇ ਆ ਜੀ? ਇਹ ਵੀ ਪੰਜਾਬ ਸਾਰਾ ਜਾਣਦਾ, ਹਿੰਦੁਸਤਾਨ ਵੀ ਜਾਣਦਾ। ਹੁਣ ਮਸਲਾ ਇਹ ਹੈ ਜੀ ਕਿ ਅਕਾਲੀ ਦਲ 99 ਸਾਲੀ ਲੀਜ਼ 'ਤੇ ਸੀ, ਉਹ ਖਤਮ ਹੋ ਰਹੀ ਜੀ ਅਗਲੇ ਸਾਲ, ਔਰ ਬੀਜੇਪੀ ਧਰਮ ਦੀ ਰਾਜਨੀਤੀ ਕਰਕੇ ਹਿੰਦੁਸਤਾਨ 'ਤੇ ਰਾਜ ਕਰ ਰਹੀ ਹੈ। ਇਹਨਾਂ ਨੂੰ ਕਾਂਗਰਸ ਜਿਹੜੀ ਹੈ ਜੀ, ਇਹ ਗਰੀਬੀ ਕੱਢਣ ਦੇ ਮਾਮਲੇ 'ਤੇ ਹੁਣ ਤੱਕ ਇਹਨਾਂ ਨੇ ਪੰਜਾਬ ਦੇ ਵਿੱਚ ਹਿੰਦੁਸਤਾਨ 'ਚ ਰਾਜ ਕੀਤਾ। ਇਹ ਤਿੰਨੇ ਪਾਰਟੀਆਂ ਕਾਂਗਰਸ, ਅਕਾਲੀ ਦਲ ਅਤੇ ਬੀਜੇਪੀ ਨੂੰ ਇੱਕ ਫੋਬੀਆ ਹੋ ਗਿਆ ਜੀ ਕਿ ਹਰ ਧਾਰਮਿਕ ਕੰਮ ਦੇ ਵਿੱਚ ਵੀ ਇਹ ਕੋਈ ਨਾ ਕੋਈ ਐਸਾ ਦੇਖਦੇ ਆ ਕਿ ਸਾਡਾ ਕਿਤੇ ਨਾ ਕਿਤੇ ਫਾਇਦਾ ਹੋਵੇ। ਜਿਵੇਂ ਅੱਜ ਦੀ ਜਿਹੜੀ ਗੱਲ ਹੋਈ ਆ, ਹਰਸਿਮਰਤ ਕੌਰ ਜੀ ਕੈਬਨਿਟ ਦੇ ਵਿੱਚ ਮਿਨਿਸਟਰ ਨੇ ਜੀ, ਪਰ ਅਗਰ ਉਹ ਚਾਹੁੰਦੇ ਇੱਕੋ ਪਲੇਟਫਾਰਮ 'ਤੇ ਅਕਾਲੀ ਦਲ ਬੈਠਾ, ਕਾਂਗਰਸ ਬੈਠੀ ਆ, ਹੋਰ ਵੀ ਬੀਜੇਪੀ ਬੈਠੀ ਆ, ਅਗਰ ਇਸੇ ਪਲੇਟਫਾਰਮ ਨੂੰ ਵਧੀਆ ਤਰੀਕੇ ਨਾਲ ਯੂਜ਼ ਕਰਦੇ ਤਾਂ ਇਹ ਧਾਰਮਿਕ ਤੌਰ 'ਤੇ ਤਾਂ ਹਿੰਦੁਸਤਾਨ ਨੂੰ ਇਹਦਾ ਫਾਇਦਾ ਸੀਗਾ, ਪਾਕਿਸਤਾਨ ਨੂੰ ਫਾਇਦਾ ਸੀਗਾ, ਆਰਥਿਕ ਤੌਰ 'ਤੇ ਵੀ ਬੜੇ ਦਰਵਾਜ਼ੇ ਜਿਹੜੇ ਖੁੱਲ੍ਹ ਜਾਣੇ। ਠੀਕ ਠੀਕ ਹਰਦੀਪ ਮੈਂ ਰੈਕਮੈਂਡ ਮਾਰ ਰਿਹਾ ਤੁਹਾਡੇ ਕੋਲ। ਡਾਕਟਰ ਸਾਹਿਬ, ਤੁਹਾਨੂੰ ਲੱਗਦਾ ਕਿ ਕੈਪਟਨ ਅਮਰਿੰਦਰ ਸਿੰਘ ਪਹਿਲਾਂ ਨਾਲੋਂ ਬਦਲ ਗਏ ਆ? ਗੱਲ ਇਹ ਹੈ ਜੀ, ਜਿਹੜਾ ਸਿਆਸਤਦਾਨ ਆ, ਮੈਂ ਫਿਰ ਉਸੇ ਗੱਲ 'ਤੇ ਆਉਣਾ, ਮੌਕੇ ਦੇ ਮੁਤਾਬਕ ਬਦਲਦੇ ਨੇ ਉਹ, ਭਾਵੇਂ ਕੈਪਟਨ ਅਮਰਿੰਦਰ ਸਿੰਘ ਆ, ਭਾਵੇਂ ਕੋਈ ਮੈਂ ਕਿਸੇ ਦਾ ਨਾਂ ਨਹੀਂ ਲੈਣਾ ਚਾਹੁੰਦਾ। ਆਹ ਜਿਹੜੀ ਅੱਜ ਦਾ ਟੋਟਲ ਫੰਕਸ਼ਨ ਹੈ, ਇਹ ਚਾਹੀਦਾ ਤਾਂ ਇਹ ਸੀ ਕਿ ਸਾਰੇ ਇਕੱਠੇ ਹੋ ਗਏ ਸੀ, ਇਕੱਠੇ ਬੈਠੇ ਸੀ, ਇਕੱਲੀ ਨਰੋੜ ਧਾਰਮਿਕ ਗੱਲ ਕਰਦੇ, ਸੁਖਬੀਰ ਸਿੰਘ ਬਾਦਲ ਦਾ ਮੰਚ 'ਤੇ ਹੋਣਾ ਜ਼ਰੂਰੀ ਸੀ, ਸਿਰਫ ਸ਼ੁਕਰਾਨਾ ਕਰਦੇ, ਸੁਖਬੀਰ ਸਿੰਘ ਬਾਦਲ ਦਾ ਮੰਚ 'ਤੇ ਹੋਣਾ ਜ਼ਰੂਰੀ, ਉਹ ਵੀ ਸਿਆਸਤ ਹੈ ਜੀ, ਉਹ ਵੀ ਪੋਲਿਟਿਕਸ ਹੈ। ਉਹਨਾਂ ਨੂੰ ਕੌਣ ਲੈ ਕੇ ਆਇਆ ਮੰਚ 'ਤੇ? ਉਹੀ ਤਾਂ ਮੈਂ ਕਹਿੰਣਾ ਫੋਬੀਆ ਹੋ ਗਿਆ ਜਿਹਨਾਂ ਨੂੰ, ਦੇਖੋ ਉਹ ਜਿਹੜੀ ਨਾ ਬਹਿ ਜਾਂਦਾ ਉਹਨਾਂ ਨੂੰ ਕਿਉਂ ਲਿਆਂਦਾ ਗਿਆ ਬੀਜੇਪੀ ਦੇ ਅਕਾਲੀ ਦਲ ਦੀ ਪੋਲਿਟਿਕਸ ਹੈ, ਉਹ ਵੋਟਾਂ ਦੀ ਰਾਜਨੀਤੀ ਹੈ ਜੀ, ਉਨੀ ਆ ਰਹੀ ਹੈ ਵੋਟਾਂ ਦੀ ਰਾਜਨੀਤੀ ਹੈ। ਠੀਕ ਹੈ ਹਰਦੀਪ ਸਿੰਘ ਅੰਗਰਾ, ਸੁਖਬੀਰ ਸਿੰਘ ਬਾਦਲ ਦਾ ਉੱਥੇ ਮੰਚ 'ਤੇ ਹੋਣਾ ਲਾਜ਼ਮੀ ਸੀਗਾ, ਸੈਂਟਰ ਦਾ ਸਮਾਗਮ ਸੀਗਾ। ਇਹ ਡੈਸ਼ ਪਲਾਨ ਜਿਹੜੀ ਆ ਉਸੇ ਨੇ ਫਾਈਨਲ ਕੀਤੀ ਹੋਣੀ ਹੈ, ਜਿਹੜੇ ਮੰਤਰਾਲੇ ਦਾ ਸਮਾਗਮ ਸੀ ਅਤੇ ਇਹ ਗ੍ਰਹਿ ਮੰਤਰਾਲੇ ਦਾ ਸਮਾਗਮ ਸੀ ਮੇਰੇ ਲਿਹਾਜ਼ ਨਾਲ, ਜਾਂ ਗਵਰਨਮੈਂਟ ਆਫ ਇੰਡੀਆ ਦਾ ਸੀ, ਅਤੇ ਉਹਨਾਂ ਨੇ ਹੀ ਉਹਦੀ ਜਿਹੜੀ ਸਾਰੀ ਪਲਾਨ। ਤੁਹਾਨੂੰ ਕੋਈ ਇਤਰਾਜ਼ ਤਾਂ ਨਹੀਂ ਸੀ? ਕਿਹਨੂੰ? ਤੁਹਾਨੂੂੰ ਕੋਈ ਇਤਰਾਜ਼ ਤਾਂ ਨਹੀਂ ਸੀ ਉੱਥੇ ਸੁਖਬੀਰ ਸਿੰਘ ਬਾਦਲ ਮੰਚ 'ਤੇ ਬੈਠੇ ਸੀ? ਨਹੀਂ ਨਹੀਂ, ਆਮ ਆਦਮੀ ਪਾਰਟੀ ਨੂੰ ਇਤਰਾਜ਼? ਦੇਖੋ ਮੇਰੀ ਗੱਲ ਸੁਣੋ, ਜਦੋਂ ਫੰਕਸ਼ਨ ਜਿਹੜਾ ਗਵਰਨਮੈਂਟ ਆਫ ਇੰਡੀਆ ਦਾ ਸੀ ਅਤੇ ਉੱਥੇ ਗਵਰਨਮੈਂਟ ਆਫ ਇੰਡੀਆ ਨੇ ਡਿਸਾਈਡ ਕਰਨਾ ਸੀ ਕਿਹਨੇ ਕਿੱਥੇ ਬੈਠਣਾ, ਕਿਹਨੇ ਕਿੱਥੇ ਬੈਠਣਾ, ਜਿੱਥੋਂ ਤੱਕ ਆਮ ਆਦਮੀ ਪਾਰਟੀ ਦੀ ਗੱਲ ਹੈ, ਮੈਂ ਇੱਕ ਗੱਲ ਦੱਸਾਂ, ਅੱਜ ਤੱਕ ਭਾਰਤ ਦੇ ਸੰਵਿਧਾਨ ਦੇ ਵਿੱਚ ਕਿਸੇ ਵੀ ਵਿਧਾਨ ਸਭਾ ਦੇ ਵਿੱਚ
ਕਿਸੇ ਧਾਰਮਿਕ ਨੇਤਾ ਨੇ ਭਾਸ਼ਣ ਨਹੀਂ ਦਿੱਤਾ, ਇਕੱਲੀ ਆਮ ਆਦਮੀ ਪਾਰਟੀ ਦੀ ਵਿਧਾਨ ਸਭਾ ਦੇ ਵਿੱਚ ਦਿੱਲੀ ਦੇ ਵਿੱਚ ਭਾਸ਼ਣ ਦਿੱਤਾ ਇੱਕ ਧਾਰਮਿਕ ਨੇਤਾ ਨੇ। ਸੋ ਇਹਨਾਂ ਨੂੰ ਇਹੋ ਜਿਹੀਆਂ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ ਆਮ ਆਦਮੀ ਪਾਰਟੀ ਨੂੰ, ਕਿਉਂਕਿ ਮੈਨੂੰ ਸਾਰੇ ਯਾਦ ਰਹਿੰਦਾ ਹੈ ਧਰਮ ਨੂੰ, ਮੈਨੂੰ ਪਿਛੋਕੜ ਯਾਦ ਰਹਿੰਦਾ, ਇਹਨਾਂ ਨੂੰ ਭੁੱਲ ਜਾਂਦਾ, ਇਹਨਾਂ ਨੂੰ ਐਂ ਲੱਗਦਾ ਵੀ ਲੋਕਾਂ ਦੀ ਯਾਦ ਨਹੀਂ ਸੀ। ਜਿੰਦਰਾ ਮੈਨੂੰ ਇਸ ਤਰੀਕੇ ਨਾਲ ਸਮਝਾਣਾ, ਕਾਂਗਰਸ ਅੱਜ ਤੱਕ ਨਹੀਂ ਕਰ ਸਕਦੀ, ਆਮ ਆਦਮੀ ਪਾਰਟੀ ਨੇ ਸੰਤ ਸਮਾਜ ਵੀ ਨਾਰਾਜ਼ ਹੋਇਆ ਤੇ ਤੁਹਾਡੇ ਪਾਰਟੀ ਦੇ ਲੀਡਰ ਵੀ ਨਾਰਾਜ਼ ਹੋ ਰਹੇ ਆ, ਬਿਲਕੁਲ ਇਹ ਨਾਰਾਜ਼ਗੀ ਹੈ ਜਿਹੜੀ ਉਹ ਨਾਰਾਜ਼ਗੀ ਤੁਹਾਨੂੰ ਦਿਖਦੀ ਨੀ ਪਈ? ਇਹ ਨਾਰਾਜ਼ਗੀ ਕੇਪੀ ਜੀ, ਇਹ ਪਲੈਨਡ ਨਾਰਾਜ਼ਗੀਆਂ ਨੇ ਜਿਹੜੀਆਂ ਪਹਿਲਾਂ ਪਲਾਨ ਕੀਤੀਆਂ ਹੁੰਦੀਆਂ ਨੇ ਕਿ ਅਸੀਂ ਆਹ ਵੋਟ ਦੇਖਣਾ, ਤਾਂ ਪਤਾ ਹੀ ਹੈ ਖਾਲੀ ਹੋ ਗਿਆ, ਸਾਡੀ ਨਾਰਾਜ਼ਗੀ ਇਸ ਗੱਲ ਤੇ, ਇੱਕ ਮਿੰਟ, ਜਿਹੜੀਆਂ ਸਾਡੇ ਖਿਲਾਫ ਨੂੰ ਕਿ ਤਿੱਲਾ ਤਿੱਲਾ ਹੋ ਗਿਆ, ਹੁਣ ਅਕਾਲੀ ਦਲ ਦਾ ਬੰਦਾ ਨਹੀਂ ਲੱਭਦਾ ਕੋਈ, ਚਲੋ ਜੀ ਨਹੀਂ ਅਕਾਲੀ ਦਲ ਦਾ ਬੰਦਾ ਨਹੀਂ ਲੱਭਦਾ, ਮੈਂ ਉਹੀ ਕਹਿ ਰਿਹਾ ਜੀ, ਨੀ ਪਤਿਕ ਤਾਂ ਨੀ ਪਤਿਕ ਦਾ ਜ਼ਿਕਰ ਕਰ ਦਿਓ ਜਿਹੜੀ ਟੇਪ ਲਾਈ ਹੈ ਸੁਖਜਿੰਦਰ ਰੰਧਾਵਾ। ਜੀ ਜੀ, ਮੈਂ ਇੱਕ ਇੱਕ ਸਵਾਲ ਉੱਥੇ ਲੋਕ ਪੁੱਛ ਰਹੇ, ਮੈਂ ਉਹ ਸਾਰੇ ਸਵਾਲ ਲੈਣੇ ਆ ਜਿਹੜੇ ਲੋਕ ਪੁੱਛਦੇ, ਬਿਲਕੁਲ ਲੋਕ ਪੁੱਛਦੇ ਸੁਖਬੀਰ ਸਿੰਘ ਬਾਦਲ ਨੂੰ ਮੰਚ ਤੇ ਕਿਉਂ ਬਿਠਾਇਆ, ਉਹਦਾ ਵੀ ਜਵਾਬ ਦੇ ਦਿਓ। ਇੱਕ ਲੋਕ ਇਹ ਕਹਿੰਦੇ ਆ ਕਿ ਤੁਸੀਂ ਉਹ ਜਿਹੜਾ ਸਮਾਗਮ ਹੈ ਉਹ ਖਰਾਬ ਕਰਨ ਗਏ ਸੀਗੇ। ਅਸੀਂ ਤਾਂ ਜੀ ਪਹਿਲੀ ਗੱਲ ਤਾਂ ਇਹ ਹੈ ਕਿ ਸਮਾਗਮ ਖਰਾਬ ਤੋਂ ਸ਼ੁਰੂ ਕਰ ਲਓ, ਅਸੀਂ ਕੱਲ ਤੋਂ ਸਟੇਟਮੈਂਟ ਸਾਡੀ ਇਹੀ ਹੈ ਕਿ ਅਸੀਂ ਸੰਗਤ ਦੇ ਰੂਪ ਵਿੱਚ ਜਾਵਾਂਗੇ ਤੇ ਸਾਰੇ ਲੀਡਰ ਜਿਹੜੇ ਨੇ ਉਤੋਂ ਚੜੀ ਸੀ। ਇੱਕ ਮਿੰਟ ਜੀ, ਸੰਗਤ ਨਹੀਂ ਚੜੀ, ਇੱਕ ਲੀਡਰ ਚੜਿਆ, ਇੱਕ ਲੀਡਰ ਨੂੰ ਬੁਲਾਇਆ, ਸਾਰੀ ਸੰਗਤ ਨਹੀਂ, ਉੱਥੇ 5000 ਬੰਦਾ ਗਿਆ ਸਾਡੇ ਵੱਲੋਂ, ਇਹ ਨਹੀਂ ਹੈਗਾ ਸਾਰੇ ਅਰਦਾਸ ਕਰਕੇ ਗਿਆ ਸਿਕੰਦਰਾ ਸਾਹਿਬ, ਉੱਥੇ ਅਰਦਾਸ ਕਰਕੇ ਬੇਨਤੀਆਂ ਕਰਕੇ ਸੰਗਤ ਦੇ ਰੂਪ ਵਿੱਚ ਉੱਥੇ ਪਹੁੰਚੇ। ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਸਾਬਕਾ ਉਪ ਮੁੱਖ ਮੰਤਰੀ ਰਹੇ, ਪਾਰਟੀ ਦੇ ਪ੍ਰਧਾਨ ਨੇ, ਬੀਜੇਪੀ ਸ਼੍ਰੋਮਣੀ ਅਕਾਲੀ ਦਲ ਦਾ ਇੱਕ ਹਿੱਸਾ ਇਕੱਠਾ ਗਠਜੋੜ ਹੈ, ਇਸ ਕਰਕੇ ਉਹਨਾਂ ਨੂੰ ਇੱਕ ਇਨਵਾਈਟੀ ਦੇ ਤੌਰ, ਫਿਰ ਤਾਂ ਤੁਸੀਂ ਕਹੋਗੇ ਬਾਕੀ ਜੇ ਸਟੇਜ ਤੇ ਕੋਈ ਹੋਰ ਬੰਦੇ ਨੂੰ ਬੁਲਾ ਲਿਆ ਫਿਰ ਉਹਨੂੰ ਵੀ ਕਿਉਂ ਬੁਲਾ ਲਿਆ, ਕੇਂਦਰ ਦਾ ਫੰਕਸ਼ਨ ਹੈ, ਹੁਣ ਜਿਹਨੂੰ ਮਰਜ਼ੀ ਬੁਲਾਵੇ, ਸੋ ਇਹਦੇ ਤੇ ਕੋਈ ਓਬਜੈਕਸ਼ਨ ਨਹੀਂ ਹੈ। ਦੂਸਰੀ ਇਹ ਜਿਹੜਾ ਫੰਕਸ਼ਨ ਦੇ ਵਿੱਚ ਖਲਨ ਪਾਇਆ, ਸੁਖੀ ਰੰਧਾਵਾ ਜੀ ਸ਼ੁਰੂ ਤੋਂ ਜਿਹੜਾ ਉਹਨਾਂ ਦਾ ਇੱਕੋ ਹੀ ਕੰਮ ਹੈ, ਜੇ ਟੇਪ ਲਾਉਣੀ ਕੀ ਇੱਥੇ, ਇੱਕ ਮਿੰਟ ਕੇਂਦਰਾ ਸਾਹਿਬ ਪਲੀਜ਼, ਜੇ ਇੱਥੇ ਮਸਲਾ ਸੀ, ਦੇਖੋ ਸਾਡੇ ਸਿੱਖ ਧਰਮ ਦਾ ਅਸੀਂ ਆਪਣਾ ਜਲੂਸ ਆਪ ਹੀ ਕਢਾਈ ਜਾਂਦੇ ਹਾਂ, ਸਾਨੂੰ ਕੀ ਚਾਹੀਦਾ ਸੀ ਜੇ ਉਹਨਾਂ ਨੂੰ ਕੋਈ ਪ੍ਰੋਬਲਮ ਸੀ ਉੱਥੇ ਡੀਸੀ ਨਾਲ, ਕਿਸੇ ਆਫੀਸਰ ਨਾਲ ਗੱਲ ਕਰਦੇ, ਉਹਨਾਂ ਦੀ ਸਰਕਾਰ ਹੈ, ਉਹਨੂੰ ਕਹਿੰਦਾ ਦੇ ਉੱਥੇ ਟੇਪ ਲਾ ਕੇ ਕੀ ਹੈ, ਕਿਉਂਕਿ ਸੁਰੱਖਿਆ ਲਿਖਤੇ ਜੀ, ਉਹ ਜੀ ਸਟੋਨ ਤੇ ਨਾ, ਇੱਕ ਮਿੰਟ ਸਰ, ਡੀਸੀ ਸਾਹਿਬ ਨੂੰ ਮਿਲਦੇ ਨਹੀਂ ਨਹੀਂ ਕਿਉਂ ਨਾ ਮਿਲਦੇ, ਦਿਖਾਏ ਕਿੰਨੇ ਉਹ ਸਰਕਾਰ ਦੀ ਥੋੜਾ ਬ੍ਰੇਕ ਤੋਂ ਵਾਪਸ ਆਵਾਂਗੇ, ਸਵਾਲ ਬਹੁਤ ਸਾਰੇ ਹੈਗੇ ਆ, ਇਹ ਸਿਆਸਤ ਨੇ ਉਹਨਾਂ ਸਵਾਲਾਂ ਦੇ ਜਵਾਬ ਦੇਣੇ ਨੇਗੇ, ਪਰ ਮੈਂ ਕੋਸ਼ਿਸ਼ ਕਰੂੰਗਾ ਜ਼ਰੂਰ, ਕਿਉਂਕਿ ਜੇ ਇਹਨਾਂ ਸਿਆਸਤ ਤੋਂ ਸਵਾਲ ਨਾ ਪੁੱਛੇ ਤਾਂ ਜਿਹੜੇ ਲੋਕ ਹੈ, ਜਿਹੜੇ ਸੋਸ਼ਲ ਮੀਡੀਆ 'ਤੇ ਵੀ ਬਹੁਤ ਸਵਾਲ ਪੁੱਛਦੇ ਪਏ ਹੈਗੇ ਆ, ਜਿਹੜੇ ਟੀਵੀ ਦੇ ਅੱਖੇ ਵੀ ਬਹਿੰਦੇ ਹੈਗੇ ਆ, ਜਿਹੜੇ ਸੋਸ਼ਲ ਮੀਡੀਆ 'ਤੇ ਵਾਇਰਲ ਹੋ ਰਹੀਆਂ ਵੀਡੀਓ ਵੀ ਦੇਖਦੇ ਪਏ ਹੈਗੇ ਆ, ਉਹਨਾਂ ਨੇ ਕਹਿਣਾ ਸਾਡੇ ਸਵਾਲ ਤਾਂ ਇਹ ਪੁੱਛਦਾ ਹੀ ਨਹੀਂ ਮੰਚ, ਪਰ ਇਸ ਮੰਚ ਤੋਂ ਹਰ ਉਹ ਸਵਾਲ ਪੁੱਛਿਆ ਜਾਊਗਾ ਜਿਹੜਾ ਤੁਹਾਡੇ ਜ਼ਿਹਨ ਦੇ ਵਿੱਚ ਤਿਆਰ ਰਿਹਾ। ਬ੍ਰੇਕ ਤੋਂ ਵਾਪਸ ਆ ਰਿਹਾ, ਕਰਤਾਰਪੁਰ ਲਾਂਘੇ ਦੇ ਨੀਂਹ ਪੱਥਰ ਸਮਾਗਮ 'ਚ ਪੰਜਾਬ ਦੀ ਸਿਆਸਤ ਨੇ ਕਿਹੜੇ ਪੱਥਰ ਰੱਖੇ? ਹਰਜੀਤ ਸਿੰਘ ਇੰਗਰਾ, ਸਵਾਲ ਤੁਹਾਡੇ 'ਤੇ ਮੈਂ ਲੈਣਾ ਸੀਗਾ, ਵੈਸੇ ਤੁਸੀਂ ਬ੍ਰੇਕ 'ਚ ਵੀ ਕਹਿ ਰਹੇ ਸੀ ਮੇਰੇ ਤੋਂ ਸਵਾਲ ਲੈ ਲਿਓ, ਨੀਂਹ ਪੱਥਰ ਜਿਹੜਾ ਸੈਂਟਰ ਨੇ ਮੰਗਾਇਆ ਹੋਊਗਾ, ਤੁਸੀਂ ਇਹੀ ਕਹੋ ਇਸ ਤਰ੍ਹਾਂ, ਕਿੰਗਰਾ ਸਾਹਿਬ ਨੀਂਹ ਪੱਥਰ ਸੈਂਟਰ ਨੇ ਮੰਗਾਇਆ ਹੋਊਗਾ, ਕਦੋਂ ਇਹ ਪਹੁੰਚਦਾ ਉੱਥੇ, ਕਦੋਂ ਦੇ ਨਾਮ ਦੇਖੇ ਜਾਂਦੇ ਆ, ਇਹ ਟੇਪ ਲਾਉਣ ਵਾਲੀ ਕਹਾਣੀ ਮੀਡੀਆ 'ਚ ਕਿਉਂ ਹੁੰਦੀ ਹੈ, ਇਹ ਸਾਰੇ ਸਵਾਲਾਂ ਜਵਾਬ ਦੇ ਦਿਓ। ਪਹਿਲਾਂ ਕੀ ਹੁੰਦਾ, ਜਦੋਂ ਵੀ ਕਿਤੇ ਨੀਂਹ ਪੱਥਰ ਕੋਈ ਰੱਖਣਾ ਹੁੰਦਾ, ਚਾਹੇ ਕੇਂਦਰ ਦੀ ਸਰਕਾਰ ਰੱਖਦੀ ਹੈ, ਤਾਂ ਉਹਦੇ ਵਿੱਚ ਨੀਂਹ ਪੱਥਰ ਦਾ ਇੱਕ ਡਿਜ਼ਾਈਨ ਬਣਦਾ ਕਾਗਜ਼ ਦੇ ਉੱਤੇ ਕਿ ਆਹ ਨੀਂਹ ਪੱਥਰ 'ਤੇ ਲਿਖਿਆ ਜਾਏਗਾ, ਔਰ ਅਸੀਂ ਜਦੋਂ ਬਣਾਉਂਦੇ ਸੀ ਉਦੋਂ ਅਸੀਂ ਮੰਤਰੀ ਦੇ ਸਾਈਨਡ ਅਪਰੂਵਲ ਲੈਂਦੇ ਸੀ, ਅਸੀਂ ਵੀ ਸਾਈਨਡ ਅਪਰੂਵਲ, ਪਰ ਇਸ ਵੇਲੇ ਪੰਜਾਬ ਸਰਕਾਰ ਦਾ ਕੋਈ ਨਾ ਕੋਈ ਕੋਆਰਡੀਨੇਟਿੰਗ ਅਫਸਰ ਪੰਜਾਬ ਸਰਕਾਰ ਵੱਲੋਂ ਵੀ ਲੱਗਿਆ ਹੋਊਗਾ, ਕਿਉਂਕਿ ਸਾਂਝਾ ਕਿਸਮ ਦਾ ਸੀਗਾ ਇਹ, ਜਿਹੜਾ ਵੀ ਬੰਦਾ, ਜਿਹੜਾ ਵੀ ਅਫਸਰ ਲੱਗਿਆ ਸੀ, ਕਾਰਵਾਈ ਹੋਣੀ ਚਾਹੀਦੀ ਹੈ, ਜਿਹੜਾ ਵੀ ਅਫਸਰ ਲੱਗਿਆ ਸੀ ਉਸ ਅਫਸਰ, ਪਤਾ ਨਹੀਂ ਲੱਗਾ ਸਰਕਾਰ ਨੂੰ ਕਿਹੜੇ ਅਫਸਰ ਜੁੜੀ ਸੀ, ਤੁਸੀਂ ਜਵਾਬ ਦੇ ਰਹੇ, ਮੈਂ ਤੁਹਾਡੇ ਜਵਾਬ 'ਚ ਸਵਾਲ ਲੈ ਰਿਹਾ, ਤੁਹਾਨੂੰ ਹਜੇ ਤੱਕ ਅਫਸਰ ਨਹੀਂ ਪਤਾ ਲੱਗਿਆ ਕਿਹੜੇ ਅਫਸਰ ਤੇ ਕਾਰਵਾਈ ਕਰਨੀ ਹੈ? ਬਿਲਕੁਲ ਲੱਗਿਆ ਹੋਊਗਾ, ਮੈਨੂੰ ਨਹੀਂ, ਮੈਂ ਅਵੇਅਰ ਨਹੀਂ ਇਸ ਗੱਲ ਬਾਰੇ, ਕਿਹਦਾ ਨਾਮ ਹੋਣਾ ਚਾਹੀਦਾ ਸੀ ਨੀਂਹ ਪੱਥਰ ਤੇ, ਕਿਹਦਾ ਕਹਿੰਦਾ ਨਾਮ ਹੋਣਾ? ਦੇਖੋ, ਜੇ ਉੱਥੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਮੌਜੂਦ ਹੁੰਦੇ ਤਾਂ ਉਹਨਾਂ ਦਾ ਨਾਂ ਲਿਖਣ 'ਚ ਕੋਈ ਇਤਰਾਜ਼ ਨਹੀਂ ਹੋਣਾ ਚਾਹੀਦਾ ਸੀ, ਕਿਉਂਕਿ ਲਿਖਿਆ ਜਾ ਸਕਦਾ ਸੀ ਸਾਬਕਾ ਮੁੱਖ ਮੰਤਰੀ ਦੀ ਹਾਜ਼ਰੀ ਵਿੱਚ, ਇਹ ਨਹੀਂ ਲਿਖ, ਉੱਥੇ ਦੋ ਲਿਸਟਾਂ ਲੱਗਦੀਆਂ ਕਿਹਨੇ ਨੀਂਹ ਪੱਥਰ ਰੱਖਿਆ ਤੇ ਕਿਹੜੇ ਕਿਹੜੇ VIP ਉੱਥੇ ਹਾਜ਼ਰ ਸੀ, ਜੇ ਹਾਜ਼ਰ ਲੋਕਾਂ ਦੇ ਵਿੱਚ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦਾ ਨਾਂ ਲਿਖ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਹੁਣ ਇਸ ਉਮਰ ਦੇ ਵਿੱਚ ਸਿਆਸਤ ਛੱਡ ਕੇ ਸਟੇਟਸਮੈਨ ਬਣਨ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ, ਸਿਆਸਤ ਤੋਂ ਉੱਤੇ ਉੱਠ ਜਾਣਾ ਚਾਹੀਦਾ,
ਉਹਨਾਂ ਨੂੰ ਆਪ ਕਹਿਣਾ ਚਾਹੀਦਾ ਕਿ ਜਿਨ੍ਹਾਂ ਨੇ ਮੇਰਾ ਨਾਂ ਲਿਖਿਆ ਉਹ ਗਲਤ ਲਿਖਿਆ ਸੀਗਾ ਕਿਉਂਕਿ ਮੈਂ ਉੱਥੇ ਮੌਜੂਦ ਨਹੀਂ ਸੀ। ਸਟੇਟਸਮੈਨ ਬਣ ਲਈ ਸਿਆਸਤ ਛੱਡਣੀ ਪੈਂਦੀ ਹੈ? ਬਿਲਕੁਲ, ਸਟੇਟਸਮੈਨ ਤੁਹਾਨੂੰ ਮੈਂ ਦੱਸਦਾ ਬਣ ਲਈ ਸਿਆਸਤ ਛੱਡਣੀ ਪੈਂਦੀ ਹੈ। ਮੈਂ ਦੱਸਦਾ ਤੁਹਾਨੂੰ ਕਿਸ ਤਰ੍ਹਾਂ ਛੱਡਣੀ ਪੈਂਦੀ ਹੈ। ਜਦੋਂ ਇੱਕ ਵਾਰੀ ਭਾਸ਼ਣ ਸੁਣ ਕੇ ਸ਼੍ਰੀ ਅਟਲ ਬਿਹਾਰੀ ਵਾਜਪਾਈ ਜੀ ਦਾ ਪੰਡਿਤ ਨਹਿਰੂ ਜੀ ਨੇ ਜਾ ਕੇ ਉਹਨਾਂ ਦੇ ਮੋਢੇ 'ਤੇ ਹੱਥ ਰੱਖਿਆ, ਕਹਿੰਦਾ ਸੁਣੋ ਮੇਰੀ ਗੱਲ, ਇੱਕ ਦਿਨ ਇਹ ਬੱਚਾ ਭਾਰਤ ਦਾ ਪ੍ਰਧਾਨ ਮੰਤਰੀ ਬਣੇਗਾ। ਇਹਨੂੰ ਕਹਿੰਦੇ ਆ ਸਟੇਟਸਮੈਨਸ਼ਿਪ। ਤੁਸੀਂ ਪੜ ਸਕਦੇ ਹੋ ਇੱਕ ਪਾਰਲੀਮੈਂਟਰੀ ਰਿਕਾਰਡ ਹੈ, ਤੁਸੀਂ ਇੱਕ ਥਾਂ ਤੇ ਇੱਥੇ ਵੀ ਕਹਿੰਦੇ ਹੋ ਸਟੇਟਸਮੈਨਸ਼ਿਪ। ਤੁਸੀਂ ਇੱਥੇ ਵੀ ਕਈ ਵਾਰ ਕਿਹਾ ਕੈਪਟਨ ਅਮਰਿੰਦਰ ਸਿੰਘ ਸਟੇਟਸਮੈਨ। ਸਟਾਰ ਪ੍ਰਕਾਸ਼ ਤੁਸੀਂ ਕਹਿ ਰਹੇ ਹੋ ਸਿਆਸਤ ਛੱਡਣੀ ਪੈਂਦੀ ਹੈ? ਨਹੀਂ, ਸਿਆਸਤ ਨਹੀਂ ਛੱਡਣੀ, ਸਿਆਸਤ ਮੈਂ ਤੁਹਾਡੇ ਬਿਆਨਾ ਜੀ ਡਾਊਟ ਲੱਗਦਾ ਪਿਆ। ਨਹੀਂ, ਸਿਆਸਤ ਤੋਂ ਉੱਤੇ ਉੱਠਣਾ ਪੈਂਦਾ, ਚੰਗੇ ਨੂੰ ਚੰਗਾ ਕਹਿਣਾ ਪੈਂਦਾ। ਹੁਣ ਮੈਂ ਕਿਹੜਾ ਰੰਗ ਪਾਇਆ? ਚਾਹੇ ਤੂੰ ਕਹੇ, ਚਾਹੇ ਵਿਕਰਮ ਕਹੇ, ਚਾਹੇ ਗੋਲਡੀ ਕਹੇ, ਮੈਂ ਬ੍ਰਾਊਨ ਰੰਗ ਪਾਇਆ, ਬ੍ਰਾਊਨ ਪਾਇਆ, ਸਾਰੇ ਬ੍ਰਾਊਨ ਨੂੰ ਬ੍ਰਾਊਨ ਕਹਿਣਾ ਚਾਹੀਦਾ, ਇਹਨੂੰ ਕਹਿੰਦੇ ਸਟੇਟਸਮੈਨ। ਤੇ ਜਿਹੜਾ ਸਿਆਸਤ ਹੁੰਦਾ ਇਹ ਲੱਗਦਾ ਤਾਂ ਬ੍ਰਾਊਨ ਹੈ ਨੇ ਜਿਹੜੀ ਗੱਲ ਕਿਹਾ ਜਾਂ ਅਮਰਿੰਦਰ ਸਿੰਘ ਨੇ ਜਿਹੜੀ ਗੱਲ ਇਹੋ ਜਿਹੀ ਗੱਲਾਂ ਕਰਨ ਲੱਗ ਜਾਂਦੇ ਆ। ਅਮਰਿੰਦਰ ਸਿੰਘ ਨੇ ਬ੍ਰਾਊਨ ਨੂੰ ਬ੍ਰਾਊਨ ਕਿਹਾ, ਨਵਜੋਤ ਸਿੰਘ ਸਿੱਧੂ ਨੂੰ ਬ੍ਰਾਊਨ ਨਜ਼ਰ ਨਹੀਂ ਆ ਰਿਹਾ। ਉਹ ਨਹੀਂ, ਤੁਸੀਂ ਉਹ ਗੱਲ ਨਾ ਕਰੋ ਕੰਟਰੋਲ, ਕਿਉਂ ਨਾ ਕਰੀਏ, ਕਿਉਂ ਨਾ ਕਰੀਏ, ਕਿਉਂ ਨਾ ਸਵਾਲ ਕਰੀਏ ਕਿਸੇ ਨੂੰ। ਬਾਦਲ ਹੁਣਾਂ ਨੂੰ ਚਾਹੀਦਾ ਸੀ ਕਿ ਭਾਈ ਮੇਰਾ ਨਾਂ ਗਲਤ ਲਿਖਿਆ ਸੀ ਕਿਉਂਕਿ ਮੈਂ ਉੱਥੇ ਹੈ ਨਹੀਂ ਸੀ। ਇਹ ਸਟੇਟਸਮੈਨ ਦੀ ਸਟੇਟਮੈਂਟ ਹੈ, ਸਿਆਸਤਦਾਨ ਤਾਂ ਜਿਹੜੀ ਮਰਜ਼ੀ ਸਟੇਟਮੈਂਟ ਦੇ ਦੇ ਔਰ ਜਦੋਂ ਮਰਜ਼ੀ ਮੁਕਰ ਜੇ ਵਿਕਰਮ ਜੀ, ਔਰ ਲੋਕ ਕਰਦੇ ਰਹੇ ਗਵਾਂਢੀ ਮੁਲਕ ਨੂੰ ਇਸ ਮੌਕੇ ਇੱਕ ਸੁਨੇਹਾ ਜਾਣਾ ਚਾਹੀਦਾ ਸੀਗਾ ਕਿ ਅਸੀਂ ਆ ਜਿਹੜਾ ਨੀਂਹ ਪੱਥਰ ਵੇਲੇ ਵੀ ਇਕੱਠੇ ਹਾਂ ਜੀ, ਅਸੀਂ ਤੁਹਾਡੇ ਵੱਲੋਂ ਜਿਹੜਾ ਇਹ ਉਪਰਾਲਾ ਕੀਤਾ ਜਾ ਰਿਹਾ, ਸਾਂਝੇ ਤੌਰ 'ਤੇ ਉਪਰਾਲਾ ਕੀਤਾ ਜਾ ਰਿਹਾ, ਅਸੀਂ ਸਾਰੇ ਇਕਜੁੱਟ ਹੈਗੇ ਇਸ ਪੂਰੇ ਮੁੱਦੇ 'ਤੇ। ਉੱਥੇ ਸੁਨੇਹਾ ਕਿਹੜਾ ਗਿਆ? ਇੱਥੇ ਤਾਂ ਨੀਂਹ ਪੱਥਰ 'ਤੇ ਟੇਪਾਂ ਚੋਲ ਚੁੱਕੇ ਅਸੀਂ। ਦੇਖੋ ਜੀ, ਚੁਆਤੀ ਲਾਈ, ਭਾਂਬੜ ਮੱਚ ਗਿਆ। ਠੀਕ, ਰੰਧਾਵਾ ਸਾਹਿਬ ਨੇ ਦੇਖੋ, ਆਈ ਥਿੰਕ ਇਹਦੇ ਵਿੱਚ ਬੜਾ ਇੱਕ ਨੈਗੇਟਿਵ ਮੈਸੇਜ ਗਿਆ, ਨਾਟ ਓਨਲੀ ਟੂ ਪਾਕਿਸਤਾਨ ਐਂਡ ਆਰ ਜਿਹੜੇ ਦੁਸ਼ਮਣ ਨੇ, ਬਟ ਓਵਰਆਲ ਜਿਹੜੀ ਕਮਿਊਨਿਟੀ ਦੀ ਇਮੇਜ ਸੀ ਕਿ ਤੁਹਾਡੇ ਲੀਡਰ ਐਂ ਜਿਹੇ ਹੈਗੇ ਕਿ ਇੱਕ ਦੂਜੇ ਨੂੰ ਮਗਰਮੱਛ ਕਹਿੰਦੇ ਨੇ। ਅਗਰ ਇੱਕ ਦੂਜੇ ਨੂੰ ਮਗਰਮੱਛ ਕਹਿ ਰਹੇ ਤਾਂ ਫਿਰ ਵਿਚਾਰੀਆਂ ਮੱਛੀਆਂ ਕੌਣ ਨੇ ਜੋ ਇਹ ਮਗਰਮੱਛ ਖਾਂਦੀਆਂ ਨੇ? ਦੂਜਾ ਫਾਊਂਡੇਸ਼ਨ ਸਟੋਨ ਦੀ ਗੱਲ ਕਰਦੇ ਨੇ, ਉੱਥੇ ਮੰਚ 'ਤੇ ਖੜੇ ਹੋ ਕੇ ਇੱਕ ਦੂਜੇ 'ਤੇ ਪੱਥਰ ਸੁੱਟਦੇ ਨੇ। ਦੇ ਆਰ ਥਰੋਇੰਗ ਸਟੋਨਸ ਐਟ ਈਚ ਅਦਰ, ਨਾਟ ਅ ਫਾਊਂਡੇਸ਼ਨ ਸਟੋਨ ਬਟ ਸਟੋਨ ਐਟ ਈਚ ਅਦਰ। ਸੋ ਆਈ ਥਿੰਕ ਪਾਕਿਸਤਾਨ ਡਜ਼ਨਟ ਨੀਡ ਟੂ ਡੂ ਮੱਚ to destroy India if we have leaders of this quality. ਠੀਕ ਹੈ ਜੀ, ਤੁਸੀਂ ਆਪ ਹੀ ਲੜੀ ਜਾਂਦੇ ਹਾਂ। secondly about the protocol, I agree Vikram on this issue. Secondly, our army is fully competent to defend this. Okay, you can have your say. We may have any kind of politics, but army is above all. Yani ke politics hai jehdi oh ਇਹੋ ਜੀ ਰਹੋਗੀ? ਆਰਮੀ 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 ਦਾ ਤਾਂ ਸਾਰੇ ਕਦਰ ਕਰਦੇ ਆ, ਆਰਮੀ ਸਾਰੇ ਕਦਰ ਕਰਦੇ, ਇਹਦਾ ਮਤਲਬ ਹੋ ਜੀ ਹੋਵੇ, ਇਹਦਾ ਮਤਲਬ ਸਿਆਸਤ ਦਾ ਪੱਧਰ ਨੀਵਾਂ ਹੀ ਹੁੰਦਾ ਜਾਊਗਾ ਉੱਪਰ। ਪੋਲਿਟਿਕਸ ਤਾਂ ਚੰਗੇ ਵੀ ਨੇ ਜੀ, ਸਾਰੇ ਕਰੀ ਕੇ ਪੀ ਹੈਵ ਟੂ ਆਲਸੋ ਕਮ ਟੂ ਦ ਪ੍ਰੋਟੋਕਾਲ ਫਾਰ ਦ ਫਾਊਂਡੇਸ਼ਨ ਸਟੋਨ। ਤੁਸੀਂ ਦੇਖ ਰਹੇ ਹੋ ਕਿ ਨੈਸ਼ਨਲ ਹਾਈਵੇ ਅਥਾਰਟੀ ਆਫ ਇੰਡੀਆ ਜਿਹਨੂੰ ਚਾਰਜ ਦਿੱਤਾ ਸੀਗਾ, ਉਹਨਾਂ ਦੀ ਔਰ ਡੀ ਸੀ ਗੁਰਦਾਸਪੁਰ ਦੀ ਕਾਫੀ ਇਸ 'ਤੇ ਤੂੰ ਮੈਂ ਹੋਈ ਹੈ। ਫਸਟਲੀ ਓਵਰ ਚੋਇਸ ਆਫ ਵੈਨਿਊ, ਇਹਨਾਂ ਨੇ ਦੋ ਰੈਲੀ ਗਰਾਊਂਡਸ ਰੱਖੇ, ਉਹਦੇ ਵਿੱਚ ਨਹੀਂ ਤੂੰ ਮੈਂ ਹੋਈ। ਕਾਂਗਰਸ ਨੇ ਕਿਹਾ ਅਸੀਂ ਆਪਣੀ ਫੰਕਸ਼ਨ ਕਰਾਂਗੇ, NHA ਨੇ ਕਿਹਾ ਅਸੀਂ ਦੂਜਾ ਕਰਾਂਗੇ, ਗਵਰਨਮੈਂਟ ਆਫ ਇੰਡੀਆ ਦੇ ਫਾਈਨਲੀ ਦੇ ਡਿਸਾਈਡਡ ਇੱਕ ਫੰਕਸ਼ਨ ਕਰਾਂ। ਸੋ ਦਿਸ ਬਿਕਰਿੰਗ ਹੈਜ਼ ਅ ਹਿਸਟਰੀ, ਜਿਹੜੀ ਬੈਕਗਰਾਊਂਡ ਟੂ ਇਟ। ਸੋ ਇਹਨਾਂ ਦੇ ਕੋਈ ਯੂਨਿਟੀ ਨਹੀਂ ਸੀ ਬਿਟਵੀਨ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਐਂਡ ਨੈਸ਼ਨਲ ਹਾਈਵੇ ਅਥਾਰਟੀ ਆਫ ਇੰਡੀਆ, ਜਿਹੜੀ ਗਵਰਨਮੈਂਟ ਆਫ ਇੰਡੀਆ ਦੀ ਅਥਾਰਟੀ ਹੈ। ਠੀਕ ਹੈ, ਫਾਈਨ। ਦੂਜੀ ਗੱਲ ਇਹ ਹੈ ਕਿ ਜਿਹੜਾ ਫਾਊਂਡੇਸ਼ਨ ਸਟੋਨ ਬਣਾਇਆ ਸੀ ਉਹ ਨੈਸ਼ਨਲ ਹਾਈਵੇ ਅਥਾਰਟੀ ਆਫ ਇੰਡੀਆ ਨੇ ਬਣਾਇਆ ਸੀਗਾ, ਔਰ ਇਹਦੀ ਸੈਂਕਸ਼ਨ ਪੋਲੀਟੀਕਲ ਅਥਾਰਟੀ ਆਫ ਗਵਰਨਮੈਂਟ ਆਫ ਇੰਡੀਆ ਤੋਂ ਆਈ ਹੈ। ਠੀਕ ਹੈ, ਟੂ ਬਲੇਮ ਅ ਸਮਾਲ ਆਫੀਸਰ ਆਫ ਦ ਪੰਜਾਬ ਗਵਰਨਮੈਂਟ ਆਈ ਥਿੰਕ ਇਜ਼ ਵੈਰੀ ਅਨਫੇਅਰ। ਹੀ ਸ਼ੁਡ ਹੈਵ ਸ਼ੋਨ ਇਟ। ਹਾਂ, ਓਕੇ, ਹੀ ਹੈਡ ਨਾ, ਪੰਜਾਬ ਗਵਰਨਮੈਂਟ ਹੈਡ ਨਾ, ਪੰਜਾਬ ਗਵਰਨਮੈਂਟ ਹੈਡ ਨਥਿੰਗ ਟੂ ਡੂ ਵਿਦ ਡਿਸਾਈਡਿੰਗ ਹੂ ਦ ਕਿਹਦੇ ਨਾਮ ਹੈਗੇ। ਓਕੇ, ਹੀ ਸ਼ੁਡ ਹੈਵ ਸ਼ੋਨ ਇਟ ਟੂ ਮਿਸਟਰ ਜਾਖੜ। ਨਹੀਂ ਨਹੀਂ, ਠੀਕ ਹੈ, ਫਾਈਨ। ਤੇ ਉਹਨਾਂ ਦੇ ਪੰਜਾਬ ਗਵਰਨਮੈਂਟ ਦੇ ਵਿੱਚ ਕੋਈ ਸੇ ਨਹੀਂ ਸੀ ਕਿ ਫਾਊਂਡੇਸ਼ਨ ਸਟੋਨ ਤੇ ਕੌਣ ਨਾਮ ਲਿਖੇ। ਅਗਰ ਸੇ ਹੁੰਦੀ ਤਾਂ ਸੁਖਜਿੰਦਰ ਰੰਧਾਵਾ ਨੂੰ ਜਾ ਕੇ ਕਿਉਂ ਬਲੈਕ ਟੇਪ ਲਾਉਣ ਦੀ ਜ਼ਰੂਰਤ ਸੀਗੀ? ਦੂਜੀ ਗੱਲ, ਤੁਸੀਂ ਇਹ ਵੀ ਨੋਟ ਕਰੋ ਕਿ ਪਹਿਲਾਂ ਜਿਹੜੀ ਰਿਪੋਰਟਸ ਆਈਆਂ ਸੀਗੀਆਂ ਕਿ ਪ੍ਰੈਜ਼ੀਡੈਂਟ ਆਫ ਇੰਡੀਆ ਵਿਲ ਕਮ ਐਂਡ ਲੇ ਦ ਫਾਊਂਡੇਸ਼ਨ ਸਟੋਨ, ਉਹਦੇ ਬਾਅਦ ਇਹਨਾਂ ਨੇ ਕੁਛ ਦੇਰ ਬਾਅਦ ਹੀ ਵਾਈਸ ਪ੍ਰੈਜ਼ੀਡੈਂਟ ਨੂੰ ਕਰਤਾ ਨੋਮੀਨੇਟ, ਨਾਟ ਪ੍ਰੈਜ਼ੀਡੈਂਟ। ਅਕਲੀ ਵਿਕਰਮ ਜੀ, ਜਿੰਨਾ ਮੈਨੂੰ ਯਾਦ ਹੈਗਾ ਉਦੋਂ ਕੇਂਦਰੀ ਮੰਤਰੀ ਹਰਸਿਮਰਤ ਬਾਦਲ ਦੀ ਸਟੇਟਮੈਂਟ ਆਈ ਸੀਗੀ ਕਿ ਵੈਂਕਿਆ ਨਾਇਡੂ ਆ ਰਹੇ ਆ, ਪਰ ਜਿਹੜੀ ਇੱਥੋਂ ਰਿਲੀਜ਼ ਹੁੰਦੀ ਹੈ ਉਸ ਰਿਲੀਜ਼ ਵਿੱਚ ਜ਼ਿਕਰ ਆ ਜਿਹੜਾ ਉਹ ਰਾਸ਼ਟਰਪਤੀ ਰਾਮਨਾਥ ਕੋਵਿੰਦ ਦਾ ਕੀਤਾ ਜਾਂਦਾ। ਮੈਂ ਇਹ ਕਹਿ ਰਿਹਾ ਕਿ ਜਿਹੜੇ ਪ੍ਰੈਜ਼ੀਡੈਂਟ ਅਗਰ ਆ ਜਾਂਦਾ ਨਾ ਤੇ ਪ੍ਰੈਜ਼ੀਡੈਂਟ ਦੇ ਜਿਹੜੇ ਪ੍ਰੋਟੋਕਾਲਸ ਨੇ ਉਹ ਬਹੁਤ ਸਟ੍ਰਿਕਟ ਨੇ, ਫਿਰ ਤਾਂ ਹੋਣੇ ਨਹੀਂ ਸੀ। ਇਹਦੇ ਵਿੱਚ ਜਿਹੜੀ ਇਹ ਪੋਲਿਟਿਕਸ ਦੀ ਕੋਸ਼ਿਸ਼ ਕੀਤੀ ਹੈ ਖੇਡਣ ਦੀ, ਕ੍ਰੈਡਿਟ ਜਿਹੜੇ ਦੇਣ ਦੀ ਕੋਸ਼ਿਸ਼ ਕਰਦੀ ਹੈ, ਉਹਦੇ ਚਾਂਸਸ ਬਹੁਤ ਰਿਡਿਊਸ ਹੋ ਜਾਣੇ ਸੀ। ਸੋ ਮਾਈ ਸਸਪੈਸ਼ਨ ਇਜ਼ ਕਿ ਕੁਝ ਹੋਰ ਹੀ ਹੋਇਆ ਇਹਨਾਂ ਦਾ। ਗੋਲਡੀ ਜੀ, ਸਵਾਲ ਬੜਾ ਪੁੱਠਾ ਜਾਏਗਾ, ਬ੍ਰਹਮ ਪੁੱਛੋ ਜੀ, ਸਿੱਧਾ ਜਿੰਨੇ ਮਰਜ਼ੀ ਪੁੱਛੋ ਜੀ। ਵੈਂਕਿਆ ਨਾਇਡੂ ਦੀ ਸਿਫਾਰਸ਼ ਤੁਸੀਂ ਕੀਤੀ ਸੀ ਕਿ ਸਾਨੂੰ ਵੈਂਕਿਆ ਨਾਇਡੂ ਜੀ ਉੱਥੇ ਚਾਹੀਦੇ ਆ? ਨਹੀਂ ਜੀ, ਅਸੀਂ ਇਹੋ ਜਿਹਾ ਕੁਛ ਸਿਫਾਰਸ਼ਾਂ ਨਹੀਂ ਕਰੀਆਂ, ਗੱਲਾਂ ਇਸ
बड़ी कॉन्ट्रोवर्सी चल रही है, कैप्टन अमरिंदर सिंह ने इस तरह के बयान दिए या फलाने ने। देखो कैप्टन साहब ने भी अज जिहड़ी स्पीच दिती, चंगी स्पीच दिती, नॉन कॉन्ट्रोवर्शियल दिती, पर उह तों पहलां भी मैं फिर उही गल करना कि विक्रम जी ने कहा कि पंजाब सरकार दा इहदे विच कोई लैणा देणा नहीं सी, जिहड़ी इह चीज़ करन वाले सिर्फ जिहड़ा इक उहनूं ऑर्गेनाइज करना सी, पर जिहड़ा सेंटर वालों जो फंक्शन, क्योंकि दो कंट्रीज़ का सिस्टम एक चलिया हुंदा है, पर अगली चीज़ जिहड़ी है इहदे विच जिहड़ी शुरुआत कीती, देखो एक सुखी रंधावा जी ने एक बच्चे वांगू ना जो मेरा नाम उपर ते थले को करता, प्रॉब्लम ए नहीं सी कि प्रकाश सिंह बादल साहब दा नाम के लिखा मेरा नाम नीचे को लेता, नहीं उन्होंने ए भी लिखा है कि नहीं कहते विनोजीत गोल्डी जी, ऐसे सरकार ने किया सी कि नाम किसी दा नहीं होगा, तुसी इहनां तों सवाल सवाल नहीं पुछ रहे। देखो सेंटर गवर्नमेंट ने बना के भेजा, सुल्तानपुर लोधी भी पत्थर लाया उते किसी दा नाम नहीं लिखा, कि लिखा कि करा साहब सुल्तानपुर लोधी भी उते उते भी यही बोलया गया, इहदा मतलब वीआईपी कल्चर विच असीं फसे होए आ, असीं नामां विच फसे होए आ, नाम किंदा हो क्रेडिट बार ची जा रहे असीं क्रेडिट बार नहीं हो रहा केपी जी, क्रेडिट सिर्फ फिर अखीर चाहुंदे आ कि क्रेडिट जिहड़ा है वह सिर्फ नानक नाम लेवा संगतां नूं क्रेडिट है, उदू बाद जिहड़ा मैं इत्थे अरदासां बेनतियां 1952 च जथेदार अकाल तख्त साहब ने इशू किया सी कि जिहड़ी साडी अरदास है ਉਹਦੇ ਵਿੱਚ ਨਨਕਾਣਾ ਸਾਹਿਬ ਨੂੰ ਕਿ ਉਹਨਾਂ ਦੇ ਖੁੱਲੇ ਦਰਸ਼ਨ ਦੀਦਾਰ ਤੇ ਆਹ ਜਿਹੜਾ ਸੀ ਉਹਨੂੰ ਸ਼ਾਮਿਲ ਕੀਤਾ। ਉਹ ਤੋਂ ਬਾਅਦ ਇੱਕ ਮੈਂ ਹੋਰ ਕਹਿਣੀ ਚਾਹੁੰਦਾ, ਜੇ ਕ੍ਰੈਡਿਟ ਦੀ ਆ ਸਿੱਧੂ ਦੀ ਗੱਲ ਕੀਤੀ, ਮਾਨ ਸਾਹਿਬ ਦੀ ਗੱਲ ਵਿੱਚ ਰਹਿ ਗਈ ਸੀ ਉਦੋਂ ਮੇਰੇ, ਉਹਦੇ 'ਚ ਇਹ ਤਾਂ ਵਡਾਲਾ ਸਾਹਿਬ ਨੇ 2001 'ਚ ਅਰਦਾਸਾਂ ਸ਼ੁਰੂ ਕੀਤੀਆਂ ਸੀ, 2010 'ਚ ਅਕਾਲੀ ਦਲ ਦੀ ਸਰਕਾਰ ਨੇ ਰੈਜ਼ੋਲਿਊਸ਼ਨ ਪਾਸ ਕੀਤਾ, ਹੁਣ ਵੀ ਨੇ, ਹੁਣ ਵੀ 2010 'ਚ ਰੈਜ਼ੋਲਿਊਸ਼ਨ ਵੀ ਪਾਸ ਕੀਤਾ। ਤੁਸੀਂ ਤਾਂ ਬਹੁਤ ਬਹੁਤ ਪੁਰਾਣੇ ਜਾਣਕਾਰ ਹੋ, ਅਕਾਲੀ ਦਲ ਨੂੰ ਵੀ ਚੰਗੀ ਤਰ੍ਹਾਂ ਜਾਣਦੇ ਹੋ, ਬਾਕੀ ਸਿਆਸਤ ਨੂੰ ਵੀ ਜਾਣਦੇ ਹੋ, ਤੁਸੀਂ ਉਹਨਾਂ ਜ਼ਿਲ੍ਹਾ ਪ੍ਰਧਾਨ ਵੀ ਰਹੇ ਹੋ, ਤੁਸੀਂ US ਦੇ ਵਿੱਚ ਵੀ ਸੰਭਾਲਿਆ ਹੈਗਾ ਉਹਦਾ, ਇਹਨਾਂ ਦਾ ਸਵਾਲ ਇਹ ਹੈਗਾ ਕਿ ਇਹ ਕ੍ਰੈਡਿਟ ਕਿਸ ਨੂੰ ਦੇਣਾ ਚਾਹੀਦਾ ਜਾਂ ਇਸ ਕ੍ਰੈਡਿਟ ਦਾ ਜ਼ਿਕਰ ਹੀ ਨਹੀਂ ਕਰਨਾ ਚਾਹੀਦਾ। ਦੇਖੋ ਜੀ ਮੈਂ ਇਹ ਕਹਿਣਾ, ਜਿਹੜਾ ਇਹ ਮੌਕਾ ਸੀ ਇਹ ਤਾਂ ਸਵਾਏ ਧਾਰਮਿਕ ਧੰਨਵਾਦ ਕਰਨ ਦੇ, ਕੋਈ ਹੋਰ ਲਫ਼ਜ਼ ਵਰਤਣਾ ਹੀ ਨਹੀਂ ਚਾਹੀਦਾ ਕਿਸੇ ਨੂੰ ਸਿੱਖ ਸੰਗਤ, ਫਿਰ ਆਜੂਗਾ ਵੀ ਹਾਂ ਅਕਾਲੀ ਦਲ ਦਾ ਹੇਜ ਹੈ ਤਾਂ ਕਹਿੰਦਾ ਮੈਂ ਬਿਲਕੁਲ ਨਾਂ ਨਹੀਂ ਲੈਣਾ, A to Z ਸਾਰੀਆਂ ਪਾਰਟੀਆਂ ਦੀ ਗਲਤੀ ਹੈ, ਇਹ ਮੌਕਾ ਇਹਨਾਂ ਨੇ ਜਿਹੜਾ ਵਰਤਿਆ ਬੜਾ ਗਲਤ ਮੌਕਾ ਸੀ, ਜਿਹੜਾ ਗਲਤ ਮੈਸੇਜ ਗਿਆ ਖਾਸ ਤੌਰ ਤੇ NRI ਇਸ ਗਲਤੀਆਂ ਦਾ ਖਮਿਆਜ਼ਾ ਵੀ ਭੁਗਤਣਾ ਪੈ ਸਕਦਾ, ਭੁਗਤਣਾ ਪਊਗਾ। ਔਰ ਮੈਂ ਤਾਂ ਇਹ ਬੇਨਤੀ ਕਰਦਾ ਇਹਨਾਂ ਸਾਰੀਆਂ ਪੋਲੀਟੀਕਲ ਪਾਰਟੀਆਂ ਸਿਆਣੇ ਲੀਡਰ ਵੀ ਹੈਗੇ ਕਿ ਇਸ ਜਿਹੜੇ ਖਾਸ ਤੌਰ ਤੇ ਕੋਈ ਇੰਟਰਨੈਸ਼ਨਲ ਮਸਲਾ ਆ ਜਾਂਦਾ, ਇੰਟਰਨੈਸ਼ਨਲ ਮਸਲਾ ਸੀ ਇਹਦੇ 'ਚ, ਬਰਾਏ ਮਿਹਰਬਾਨੀ ਹੱਥ ਜੋੜ ਕਹਿਣਾ ਮੈਂ ਇਕੱਠੇ ਹੋ ਕੇ ਇਹ ਲੜਾਈ ਨੂੰ ਆਪਾਂ ਅੰਦਰ ਹੀ ਰੱਖੀਏ, ਘਰੇ ਰੱਖੀਏ, ਬਾਹਰ ਤੱਕ ਨਾ ਪਹੁੰਚਾਈਏ, ਕਿਉਂਕਿ ਦੁਨੀਆ ਦੇ ਨਕਸ਼ੇ ਤੇ ਅੱਜ ਸਿੱਖ ਕੌਮ ਦੀ ਜਿੰਨੀ ਬੇਇੱਜ਼ਤੀ ਹੋਈ ਹੈ, ਜਿੰਨੀ ਅੱਜ ਬਦਨਾਮੀ ਹੋਈ ਹੈ, ਕਦੇ ਨਹੀਂ ਹੋਈ ਹੋਣੀ ਇੰਨੀ। ਲਾਸਟ ਮਿੰਟ ਤੁਹਾਡੇ ਚਾਹੀਦੇ ਦੇਮਾਨ, ਤੁਸੀਂ ਵੀ ਇਸ ਕ੍ਰੈਡਿਟ ਵਾਰ ਦੇ ਵਿੱਚ 34 ਨਾ ਲਾਓ, ਤੁਸੀਂ ਵੀ 34 ਲਾਉਂਦੇ ਪਿਓ, ਤੁਸੀਂ ਲੜਾਉਂਦੇ ਪਾਰਟੀਆਂ ਨੂੰ। ਨਹੀਂ ਅਸੀਂ ਤਾਂ ਨਹੀਂ ਲੜਾ ਰਹੇ ਜੀ, ਅਸੀਂ ਤਾਂ ਅਸੀਂ ਥੋੜਾ ਕਿਹਾ ਵੀ ਉੱਥੇ ਤੁਸੀਂ ਉਹਦਾ ਨਾਂ ਲਿਖੋ, ਉਹਦਾ ਨਾਂ ਲਿਖੋ, ਅਸੀਂ ਤਾਂ ਇਹ ਕਹਿੰਦੇ ਆ ਕਿ ਸੰਗਤ ਦਾ ਕੰਮ ਸੀ ਔਰ ਸੰਗਤ ਬਣ ਕੇ ਕਰਦੇ, ਲੀਡਰ ਵੀ ਸੰਗਤ ਦਾ ਰੂਪ ਧਾਰਨ ਕਰ, ਫਿਰ ਸਿੱਧੂ ਨੂੰ ਕ੍ਰੈਡਿਟ ਕਾਹਨੂੰ ਦਿੰਦੇ ਹੋ ਜੀ, ਨਵਜੋਤ ਸਿੱਧੂ ਦਾ ਨਾਂ ਕੀ ਹੈ? ਨਹੀਂ ਨਵਜੋਤ ਸਿੱਧੂ ਦਾ ਦੇਖਿਆ ਕਿ ਸ਼ੁਰੂਆਤ ਉਹਨਾਂ ਨੇ ਕੀਤੀ, ਕਿੱਥੇ ਸ਼ੁਰੂਆਤ? ਆਹੋ 1952 ਦੀ, ਫਿਰ 70 ਸਾਲਾਂ ਦੀ ਅਰਦਾਸ ਐਵੇਂ ਨਹੀਂ, ਸਾਡੀ ਲੋਕਾਂ ਦੀ 70 ਸਾਲ ਤੋਂ ਅਰਦਾਸ ਕਰਦੇ ਆ, ਉਹਦਾ ਕੋਈ ਮੁੱਲ ਨਹੀਂ, ਸਿੱਧੂ ਦਾ ਮੁੱਲ ਹੋ ਗਿਆ ਕਿਹਾ ਦਾ, ਪਹਿਲਾਂ ਹੀ ਅਨਾਉਂਸ ਕਰਤਾ ਕਿ ਸਿਆਸਤ ਨੇ ਕੁਝ ਨਹੀਂ ਕੀਤਾ, ਅਰਦਾਸਾਂ ਕਬੂਲ ਹੋਈਆਂ, ਬਿਲਕੁਲ ਜੀ ਬਿਲਕੁਲ, ਸਿੱਧੂ ਨੇ ਕੋਈ ਵਾਰਦਾ ਸਿੱਧੂ ਨਾ ਕਹੋ, ਅਰਦਾਸਾਂ ਕਬੂਲ ਨਹੀਂ, ਬਿਲਕੁਲ ਬਿਲਕੁਲ ਸਹੀ ਹੈ, ਸੰਗਤ ਵੱਡੀ ਹੈ, ਫਿਰ ਇਹ ਨਾ ਕਹੋ ਕਿ ਸਿੱਧੂ ਨੂੰ ਕ੍ਰੈਡਿਟ, ਲਾਸਟ ਪੁਆਇੰਟ ਫਟਾਫਟ, ਲਾਸਟ ਗੁਰੂ ਨਾਨਕ ਸਾਹਿਬ ਕਿਸੇ ਦੇਸ਼ ਤੋਂ, ਕਿਸੇ ਕੌਮ ਤੋਂ, ਕਿਸੇ ਸਿਆਸਤ ਤੋਂ, ਕਿਸੇ ਧਰਮ ਤੋਂ ਮਾਨਵਤਾ ਦੇ ਪੈਗੰਬਰ ਸਨ, ਇਹ ਉਹਨਾਂ ਦੀ ਵਜ੍ਹਾ ਨਾਲ, ਇਹ ਉਹਨਾਂ ਦੀ ਸ਼ਖਸੀਅਤ ਨੂੰ ਪਾਕਿਸਤਾਨ ਨੇ ਪਛਾਣਿਆ, ਉਹਨਾਂ ਦੀ ਸ਼ਖਸੀਅਤ ਨੂੰ ਭਾਰਤ ਦੇ ਪ੍ਰਧਾਨ ਮੰਤਰੀ ਮੋਦੀ ਨੇ ਪਛਾਣਿਆ, ਤੇ ਇਹ ਗੱਲ ਹੋਈ ਹੈ ਸਾਡੇ ਗੁਰੂ ਨਾਨਕ ਸਾਹਿਬ ਦੀ ਸ਼ਖਸੀਅਤ ਨੂੰ ਹੋਇਆ। ਦੇਖੋ ਜੀ, ਮਗਰਮੱਛਾਂ ਵਾਲੀ ਗੱਲ ਨਹੀਂ ਹੋਣੀ ਚਾਹੀਦੀ, ਨਹੀਂ, ਵੀ ਸ਼ੁਡ ਬੀ ਵੈਰੀ ਕੇਅਰਫੁਲ, ਕਿਉਂਕਿ ਬੜੀਆਂ ਵੱਡੀਆਂ ਫੋਰਸਿਸ ਬੋਥ ਸਾਈਡਸ ਆਫ ਦਾ ਬਾਰਡਰ ਬੈਠੀਆਂ ਜੋ ਇਸ ਕੋਰੀਡੋਰ ਨੂੰ ਸੈਬੋਟਾਜ ਕਰਨ ਨੂੰ ਤਿਆਰ ਨੇ। ਫਾਰਮਰ ਪ੍ਰਾਈਮ ਮਿਨਿਸਟਰ ਮਨਮੋਹਨ ਸਿੰਘ ਦੀ ਬੜੀ ਕਲੀਅਰ ਸਟੇਟਮੈਂਟ, ਜਿਹਨਾਂ 10 ਸਾਲ ਪਾਕਿਸਤਾਨ ਨਾਲ ਨੈਗੋਸ਼ੀਏਟ ਕੀਤਾ ਕਿ ਇਹਦੇ ਵਿੱਚ ਬੜੇ ਡੀਪ ਹਰਡਲਸ ਹੈਗੇ ਨੇ। ਪੁਆਇੰਟ 1, ਪੁਆਇੰਟ 2 ਇਹ ਹੈਗਾ ਕਿ ਅਗਰ ਕਰਤਾਰਪੁਰ ਸਾਹਿਬ ਕੋਰੀਡੋਰ ਇਸਟੈਬਲਿਸ਼ ਹੋ ਜਾਂਦਾ ਹੈ, ਫਰੀਡਮ ਆਫ ਮੂਵਮੈਂਟ ਹੋ ਜਾਂਦੀ ਹੈ, ਤਾਂ ਕਿਤੇ ਨਾ ਕਿਤੇ ਇੱਕ ਦਿਨ ਪਾਕਿਸਤਾਨ, ਪੰਜਾਬ, ਇੰਡੀਆ ਖੁੱਲ੍ਹ ਜਾਏਗਾ, ਟ੍ਰੇਡ ਦੇ ਰੂਟਸ ਖੁੱਲ੍ਹ ਜਾਣਗੇ ਟੂ ਅਫਗਾਨਿਸਤਾਨ, ਔਰ ਇਹਦੇ ਵਿੱਚ ਸਾਡੇ ਪੰਜਾਬ ਦਾ ਬਹੁਤ ਭਲਾ ਔਰ ਦੇਸ਼ ਦਾ ਬੜਾ ਭਲਾ ਹੈ। ਸੋ ਸਾਨੂੰ ਲਾਰਜਰ ਵਿਜ਼ਨ ਰੱਖ ਕੇ ਅੱਗੇ ਚੱਲੀਏ ਕਿ ਕਰਤਾਰਪੁਰ ਸਾਹਿਬ ਦੇ ਨਾਲ ਸਾਡੀ ਸ਼ਾਂਤੀ ਆਏ ਔਰ ਪੰਜਾਬ ਨੂੰ ਪ੍ਰੋਗਰੈਸ ਮਿਲੇ, ਕਿਉਂਕਿ ਅੱਜ ਪੰਜਾਬ ਦਾ ਹਾਲ ਬਹੁਤ ਖਰਾਬ ਹੈ ਔਰ ਅਗਰ ਪੰਜਾਬ ਲੈਂਡ ਲੌਕਡ ਰਹੇਗਾ ਤਾਂ ਪੰਜਾਬ ਨੂੰ ਮੈਨੂੰ ਕੋਈ ਲੱਗਦਾ ਉਮੀਦ ਨਹੀਂ ਹੈਗੀ। ਚਲੋ ਬਹੁਤ ਧੰਨਵਾਦ ਵਿਕਰਮ ਜੀ ਤੁਹਾਡਾ, ਹਰਦੀਪ ਪਿੰਗਰਾ ਤੁਹਾਡਾ, ਗੋਲਡੀ ਸਾਹਿਬ ਤੁਹਾਡਾ ਬਹੁਤ ਧੰਨਵਾਦ, ਦੇਵਮਾਨ ਤੁਹਾਡਾ ਬਹੁਤ ਧੰਨਵਾਦ ਅਤੇ ਬਰਾੜ ਸਾਹਿਬ ਤੁਹਾਡਾ ਬਹੁਤ ਧੰਨਵਾਦ। ਇਹਨਾਂ ਨੇ ਇਸ ਪੈਨਲ 'ਤੇ, ਇਸ ਮੰਚ 'ਤੇ ਇਹ ਗੱਲ ਕਹੀ ਹੈ ਕਿ ਅਰਦਾਸਾਂ ਕਬੂਲ ਹੋਈਆਂ।
तो मैं लगता कि इन्हों अगली गल भी कहनी चाहिए सी अरदास हूँ यह करनी चाहिए है कि जेडे मगरमच्छ की गल हो रही है वह मगरमच्छ असल में अजे बाकी है क्या वो मगरमच्छ किसी वेले भी इस मामले के दिक्कत कर सकते हैं क्या अरदास करनी चाहिए है क्योंकि जे पंजाब का कला जिक्र करना है पंजाब को आर्थिक तौर पर खुशहाल करना तो सानू ये सोड़ी सियासत छटनी पवेगी तो उस तो उपर उठ के देखना पवेगा नहीं तो सुनेहा चंगा नहीं गया अज के समागम का 28 तरीक नूं उत्थों की सुनेहा आता उसका इंतजार करांगे तो जो भी गल्लां बातां हो रही हर अपडेट तुहानूं दवांगे क्योंकि करतारपुर लांघे विच असीं नहीं चाहते कोई मगरमच्छ आवे।